जिस मोहन लानी शाही कैलेंडर का कतल जड़ा है वो पंजाब दे विच माधव लाने ने उतों की गुरद्वारा प्रबंधक कमेटी ने जड़ा कर दिता है। सो वह भी आप जी को असी कापियां दे लिया ने। इस तरीके प्यार सत्कार के नाल दीवान हाल दे सजे रहो। वाहिगुरु जी का खालसा वाहिगुरु जी की फतेह। साहिब जी सुनी अरदास स्वामी मेरा सर्ब कला प्रगट पई सगले जग अंतर गुरु नानक की वड्या वरत न रहो न महरम दाना तिस सेवी जो रखे निधाना एक गुसाई अल्लाह मेरा हिंदू तुर्क दोहान बेरा गुरु के प्यारे हो जदो साहबां दी गोद विच सजाइए उस वक्त घट्टो घट्ट अपने मन शरीर के नाल नाल साहबां दी गोद विच हाजर कर लिया करिए फिर असी इस दर तों कुछ प्राप्त कर सकते हैं। नहीं तो साडे शरीर हाजरियां लवांदे हन साडी सुरत साडा मन गुरु चरणां विच हाजर नहीं हुंदा वो किवें होएगा। तुहानू सारिआं नूं गुरु बाबे दी बाणी दे बोलां नूं बड़े ध्यान नाल समझणा पैणा। बदकिस्मती मेरी कौम दी असीं गुरु ग्रंथ साहिब जी नूं सिजदा कीता पर गुरु ग्रंथ साहिब जी नूं सिजदा करन तों बाद समझण विच बहुत वड्डियां कुताहियां करदे जां जे मैं इंज कह लवां कि असी मत्था टेकण तो बाद समझण वाले बने सफर ही नहीं करते कोशिश ही नहीं करते। असी एक सौखा जा बहाना ला के बच जाते हैं कि बाणी औखी बड़ी है साड़ी समझ विच नहीं आउंदी। यह चलाकी है यह सियाणप नहीं है। तुसी चलाक हो तुहानू पता है कि जे बाणी समझ विच आ गई तो संसार नालों लिंक तोड़ के निरंकार दे राह ते सफर करना पैणा। दो दिन तुसी अज मुख रख के गुरु की गोद च बैठे हो एक ते नवे साल की आगमन ते दूसरा वीर संदीप सिंह जिन्हू दीप सिद्धू करके बहुते वीर भैणा जानते हो उसने गुरु ग्रंथ साहब जी की बाणी जा सिख फलसफे जानने की कोशिश की
इसे करके उस संसार का सफर छड़ के निरंकार दे राह ते तुर गया। ते निरंकार दा रस्ता इतना कठिन है जां जेड़े संसारी लोग ने उन्हां ने डर बहुत सताउंदा है जदों कोई निरंकारी पैदा हुंदा है ते बहुत वड्डा खतरा होता उन्हां वास्ते। यही कारण अज तो नहीं जिस दिन तो सिख ने जन्म लिया बाबे नानक जी के रूप में उस दिन तो जिथे बाबे नानक जी प्रथाए शब्द वरते ना धन नानक तेरी वड्डी कमाई उथे शब्द भी बाबे नानक जी नूं सुनने पए कोई आखे भूतना को कहे बेताला भूतना है। हुण सिख मानसिकता ते आपां इह गल नहीं ना सोच सकते भी असीं बाबे नूं इदां संबोधन करिए पर किसी ने यह भी संबोधन किया भी यह भूतना है ਇਹ ਬੇਤਾਲ ਹੈ ਤਾਲ ਤੋਂ ਖੁੰਝਿਆ ਹੋਇਆ ਤੇ ਸਾਡੇ ਦੇਸ਼ ਦੇ ਜਿਨ੍ਹਾਂ ਨੂੰ ਬਹੁਤ ਮਹਾਨ ਸਕਾਲਰ ਤੇ ਮਹਾਤਮਾ ਮੰਨ ਲਿਆ ਦੁਨੀਆਂ ਦੇ ਲੋਕਾਂ ਨੇ ਉਹਨਾਂ ਨੇ ਗੁਰੂ ਕਲਗੀਧਰ ਪਾਤਸ਼ਾਹ ਜੀ ਵਾਸਤੇ ਇੱਕ ਸ਼ਬਦ ਵਰਤਿਆ ਦੇਸ਼ ਭੁੱਲਣ ਭਗਤ ਹੈ ਭਗਤ ਤਾਂ ਹੈ ਪਰ ਇਹ ਦੇਸ਼ ਤਾਂ ਭੁੱਲਿਆ ਹੋਇਆ ਭਗਤ ਹੈ ਉਹਦਾ ਕਾਰਨ ਹੈ ਕਿ ਨਿਰੰਕਾਰੀ ਤੇ ਸੰਸਾਰੀ ਵਿਚਾਰਧਾਰਾ ਦਾ ਟਕਰਾਅ ਹੈ और यह सदियां तो है यह बाबे नानक जी तो पहला भी है। इसे करके निरंकारी ताई बाबे ने बाणी च लिखिया ना भगतां ते संसारियां बोलो गज के भगतां ते संसारियां जोड़ कदे ना आया कदे नहीं आया। इसलिए पिछले 100 साल तो जिथे निरंकार की गल चलनी सी ना संसार दे बंदिया ने लियाण के संसार फिट करता उत्थे उहदे विचों एक मुद्दा है मूल नानक शाही कैलेंडर दा। तो आओ जदो गुरु की हजूर में सज आया करो एक बेनती है मन तन करके हाजिर होया करो असी तन ते धन करके हाजिर होने आ मन विचों मनफी रह जांदा तन ते धन दोनों चीजा साडे कोल हैगियां ना जो असी गुरु नूं समर्पित कर देने ते महाराज की बाणी कहती है जे तू मन नहीं समर्पित किया ते ना तेरा धन किसे काम दा ते ना तेरा तन किसे काम दा। हुण तुसी वेखो गुरुद्वारियां च इकट्ठ है दा मतलब तन हाजिर हो रहे ने गुरुद्वारे इमारतां बहुत अलीशान बन गई है दा मतलब धन भी असी समर्पित किया पर सिख नहीं गया सिख का किरदार ही नहीं गया सिख दे करैक्टर चो विचारधारा ही नहीं रही जिहड़ा सिख सी करे सिख किसे स्ट्रक्चर नूं कह ही नहीं रहिंदा। इसलिए आपां इस गल नूं थोड़े जिहे ध्यान नाल समझणा समर्पित होके बैठे हो समा सीमित जे मैं अपने समय च ही रहना है। बहुत सारे तुहाडे मन दे अंदर जिहड़े ख्यालात ने जिहड़े सुभा ने जिहड़े साडी नेचर की आदत है उहनां नूं गुरु की हजूरी विच बह के समझण की कोशिश करो भजो ना इस गल असी भजदे बहुत छड्डो मैनूं की मैं की लैणा है इहदा मतलब है तुसीं अपने आप नूं परिवार का पार्ट ही नहीं मन परिवार दीयां समस्यावां नूं छड्डो कह के नहीं गुजारा हुंदा निक्की जी भी प्रॉब्लम होवे साडे घर दे इक सोची ना चलदा होवे ते किन्ने मैंबर कहिंदे ने भी छड्डो असीं की लैणा पर शाबाश तुहाडे पंथ दे पहरेदारो तुसीं इस पंथ नूं परिवार ही नहीं मनदे आपां तुसीं कहिंदे हो मैनूं की है मेरी जिंदगी वधिया चलदी है ते बाबे नानक वर्गी जिंदगी ते किसे दी भी नहीं चलदी उस वक्त पटवारी दा पुत सी बाबा नानक उस वक्त पटवारी दा पुत इन द सेंस उस वेले बाबे नानक कोल ये लोड़ नहीं सी भी बाबा किसे थां ते गया होवे भी उहने कितने चार छिलड़ा किट्ठियां करके अपना घर चलाउणा है ते ना बाबे ने किसे 10-50 बंदियां च जाके अपना रुतबा कायम करना सी भी बाबे नूं कहण बल्ले बल्ले भी इहदी गल बड़ी कमाल दी है ये चाहिदा ही नहीं सी मेरे बाबे नानक ते जेड़ी तड़फ गुरु नानक साहिब पातशाह जी दे अंदर सी
तड़प मेरे बाबे नानक ने आम जन नागरिक दे हृदय दे अंदर पैदा की। फिर पैदा होया सिख पंथ, असीं परिवार बने, पर हौली हौली असीं ओह पीड़ ओह तड़फ अपने हिरदे चों कढ दित्ती है। इसलिए बेनती है गुरु की हजूरी जदों आओ समर्पित होया करो, समझिया करो बाणी च की लिखे की। महाराज सच्चे पातशाह जी कहिंदे ने एक गोसाई अल्लाह मेरा। की क्या महाराज ने हिंदू तुर्क दोहान नबेरा, नबेरा अर्थात निखेड़ा करता, स्पष्ट कर हमरा झगड़ा रहा न को पंडित मुल्ला छड़े दो। सारे करे हुए हमरा झगड़ा रहा न को पंडित मुल्ला गज के ढिली जी आवाज आती है हमरा झगड़ा पंडित मुल्ला छाटे दो ही छाटे ना पंडित वाली ना मुल्ला वाली। पर आज कैलेंडर केड़ा मन दे छड़िया नहीं ना फिर है गया ना फर्क होती पंडित मुल्ला जो लिख दिया छाड़ चले हम कछु न लिया। ए बाणी च लिखे गुरु अर्जन साहब जी ने लिखे, बाबे नानक जी ने लिखे, भगत नामदेव जी ने लिखे, बाबा कबीर जी ने लिखे पंडित मुल्ला छाड़े दो करो कृपा हमरा झगड़ा झगड़ा एक नबेरो राम जो तुम अपने जन सो काम एह मन वड़ा के जा सो मन मानिया राम वड़ा कि मैं जानिया हमरा झगड़ा रहा करो कृपा हमरा झगड़ा सड़क की झगड़ा ही नहीं कोई रौला नहीं सकता। हिंदू पूजे देहुरा मुसलमान मसीत नामे सोई सेविया जहां देहुरा नाम मसीत नामे सोई सेविया जहां देहुरा हमरा झगड़ा रहा न को पंडित मुल्ला गज के पंडित मुल्ला देव दुनी दे मालक फलत पलत स्वार के हार सहज सचे पातशाह जी दे मुकदस चरणा अंदर सुभावान गुरु के प्यारे हो आप समूह संगत गुरु घर के प्रबंधक वीर उस संस्था वो संस्थावां जिन्होंने कोशिश की है कि असी नानक पिता जी के नाम नाल जुड़िया होया नवा साल भी गुरु की गोद में बह के मनाइए तुसी सच्ची सारी वधाई के पात्र हो। पर सानू इहदे तों वी अगे वधना पैणा है आओ सारे रल मिल के विचार आरंभदे हां। विचार का मतलब होंदा है असी विचारना है कुछ, विचार का मतलब कथा नहीं होंदी। आम करके की होंगे भी कीर्तन होया
हुण कथा होएगी तो दीवान की समाप्ति होएगी। असीं कहिंदे आ विचार करनी है, ते विचार का मतलब आपां कुछ विचारण लई बैठे। सो आओ विचार आरंभीए। विचार आरंभण तो पहला गुरबख्शिश दोहराइए प्यार नाल गज के आखो वाहेगुरु जी का खालसा वाहेगुरु जी की फतेह। पहली गल तो यह है कि सिख जगत अजे तक इस गल तो स्पष्ट ही नहीं हो सकया कि असी सिख की दे। बड़ी वड्डी दुल्हन हालांकि कोई उलझन है नहीं, स्पष्ट है गल, पर उलझन पैदा की गई है क्योंकि जिन्ना चिर तक तुहानू उलझाया नहीं जाएगा उन्ना चिर तक तुहानू मंजिल तो रोकया नहीं जा सकता। जिहड़े बंदे मंजिल ते तुरे जांदे होण तां उन्हां नू उलझाउणा बहुत जरूरी हुंदा क्योंकि तुसीं सफर बड़ी छेती करदे हो। तुहाडे च इह कला है, गुरु साहिब जी दी मेहर है। तुसीं 1606 विच गुरु अर्जन साहिब जी नू तत्ती तवी ते बहिंदिआं वेखदे हो। 1606 विच ते 1604 विच गुरु ग्रंथ साहिब जी दा प्रकाश हुंदा। पहला प्रकाश अमृतसर दी धरती ते 1604 विच 1 सितंबर 1604 नू पहला प्रकाश अमृतसर दी धरती ते गुरु ग्रंथ साहिब जी दा हुंदा है। ते अमृतसर दे ठीक नजदीक लाहौर गुरु साहिब जी 30 मई 1606 नू तत्ती तवी ते बिठाए जांदे ने। हुण इन्हां दोवां चीजां दा आपसी रिश्ता है। क्यों है? जिस गुरु अर्जन साहिब पातशाह जी बारे भट्ट साहिबाना ने बाणी च लिखिया गुरु अर्जन प्रतख हर, जे धरती ते रब वेखणा होवे ते गुरु अर्जन साहिब जी नू वेख्या जा सकदा। भट्ट कौन ने? जेडे 11 के 11 ही ब्राह्मण ने। एक गल होर ध्यान समझ लियो, गुरु नानक जी विचारधारा बारे ना अगलिया ने तुहाडे नैरेटिव नहीं समझे कि तुसी की नैरेटिव दिंदे हो गुरु, क्योंकि तुसी नैरेटिव सेट ही नहीं कर पाए। आपां कहिंदे नानक नाम चढ़दी कला तेरे भाणे, पर अगले कहिंदे ने सिख सरबत दा भला मंगदा ही नहीं है। ज्यादा लोग जानते हैं कि सिख सरबत का भला नहीं मानता, यह घट लोग जानते हैं कि सिख सरबत का भला मंगता है। तुसी भावें नैशनल मीडिया हो, भावें नैशनल रिपोर्टर हो, भावें नैशनल लैवल के बंदे हो, भावें इंटरनेशनल पद्धर के बंदे हो, हालांकि सिख सरबत का भला मंगता ही नहीं है। सिख कला सरबत का भला मंगता नहीं है, एक करके भी विखा। सिख ने किसी की मदद कर लग्या उहदे मत्थे ते लगा तिलक नहीं वेखना, उहदे गल च पिया जनेऊ नहीं वेखना, उहदे घर दे बाहर टंगी तस्वीर नहीं वेखणी। सिख ने यह वेखना कि लोड़वंद है, उहदा कोई मजहब होवे कोई बिरादरी होवे। ते बेहद एग्जाम्पल है इतिहास च वाजे भी पैदा कीतियां जा सकदियां। पर जेड़े बंदे चलाक ते शातर ने ना, उन्होंने यह गल तुहाडी दुनिया के सामने नहीं जान देनी, उन्होंने यह जान देनी है कि सिख खतरनाक बंदे ते मानते भी नहीं लोग इस तरह, क्योंकि तुसी तां आपस में ही इन्ना उलझे पए हो, तुसी तां आपस में ही इन्ने खलजगण च पए हो। जिन्ना जिन्नियां जथेबंदियां ने सिख कौम दे विच कोई तामी जथेबंदी है जिहड़ी गुरु ग्रंथ साहिब जी दी विचारधारा हेठ चलदी है, ते हर जथेबंदी दी अपनी विचारधारा है। हद हो गई है, तुसीं हुंदे कौन अपनी विचारधारा पैदा करन वाले? बई मैं अपनी विचारधारा उदण दुनिया नूं दिआंगा जदों गुरु ग्रंथ साहिब जी दी विचारधारा ते मैनूं भरोसा नहीं होएगा। निशंतर सिंह दी समर्था नहीं कोई अपनी जथेबंदी दी विचारधारा, नाले मेरी जथेबंदी समर्था ही नहीं रखती गुरु ग्रंथ साहिब के मुकाबले अपनी विचारधारा दे। और बंदिया ने जुरत की और उन्हें पलोसिया इन्ना अपनी जथेबंदी की विचारधारा के नाल मगर गुरु साहब खड़े कर ले ताकि अगले को ऐ लगे गुरु की विचारधारा। यह चलाकी है, असि बन गए क्योंकि गुरु के नाते असं बहुत सत्कार करते हैं। गुरु के नाते तो साड़ी जान भी मंग रहे ना कोई,
क्योंकि गुरु नाल साडा रिश्ता, गुरु ने साडे लिए कीता ही इन्ना कुछ। दशमेश पिता जी का नाम आवे तो सिख ढेरी हो जाता है, क्योंकि दशमेश पिता जी ने साडे लिए कीता ही इन्ना कुछ है। असी मलो मल्ली सिर झुकदा उन्होंने सामने साडा, जिस पिता ने अपने पुत तोरे होण, जिस पुत ने अपना प्यो तोरिया होवे, जिस पिता ने अपनी मां तोरी होवे, जिन्हें अपना दादा तोरिया होवे, जिन्हें अपने पुत्रे तोरे होण, पुत तोरे होण, उहदे लई जान का हाजिर करना सुभाविक ही है। फिर चलाक बंदिया ने किया कि जिहड़ी गल अपनी मनाउणी सी ना मगर गुरु साहब खड़े कर ले, तां कि तुहाडे मन विच शंका ना पैदा होवे, तुसीं सिद्धे उहदे नाल जुड़ जाओ, क्योंकि मगर गुरु खड़ा है। ਆਪਾਂ ਸਮਝਣਾ ਨਹੀਂ ਚਾਹੁੰਦੇ, ਆਪਾਂ ਮੱਥਾ ਟੇਕਣ ਵਾਲੇ ਸਿੱਖਾਂ ਬਸ, ਆਪਾਂ ਜਾਣਾ ਹੈ, ਪ੍ਰਕਰਮਾ ਕਰਨੀ ਹੈ, ਨਮਸਕਾਰ ਕਰਨੀ ਹੈ, ਘੜੀ ਕਰਾਉਣਾ, ਮੇਲਾ ਵੇਖਣਾ, ਆਪਾਂ ਮੋੜ ਆਉਣਾ। ਇਹੀ ਭਰਮ ਗੁਰੂ ਹਰਕ੍ਰਿਸ਼ਨ ਅੱਜ ਗੁਰੂ ਹਰ ਰਾਏ ਪਾਤਸ਼ਾਹ ਜੀ ਦਾ ਗੁਰਗੱਦੀ ਦਿਵਸ ਵੀ ਹੈ, ਅੱਜ ਦੇ ਦਿਨ ਗੁਰੂ ਹਰ ਰਾਏ ਪਾਤਸ਼ਾਹ ਜੀ ਗੁਰਤਾ ਗੱਦੀ ਤੇ ਵੀ ਬੈਠੇ, ਤੇ ਗੁਰੂ ਹਰ ਰਾਏ ਪਾਤਸ਼ਾਹ ਜੀ ਤੋਂ ਬਾਅਦ ਗੁਰੂ ਹਰਕ੍ਰਿਸ਼ਨ ਪਾਤਸ਼ਾਹ ਜੀ ਗੁਰਤਾ ਗੱਦੀ ਤੇ ਬੈਠੇ, ਤੇ ਜਿੱਦਣ ਗੁਰੂ ਹਰਕ੍ਰਿਸ਼ਨ ਪਾਤਸ਼ਾਹ ਜੀ ਗੁਰਤਾ ਗੱਦੀ ਤੇ ਬੈਠੇ ਸਨ, ਇਤਿਹਾਸਕਾਰਾਂ ਨੇ ਉਸ ਵੇਲੇ ਗੁਰੂ ਸਾਹਿਬ ਜੀ ਦੀ ਉਮਰ ਬਹੁਤ ਛੋਟੀ ਲਿਖੀ ਹੈ, ਸਰੀਰ ਕਰਕੇ ਬੱਚਿਆਂ ਵਾਲੀ, ਈਵਨ ਬੱਚਿਆਂ ਵਾਲੀ ਵੀ ਨਹੀਂ, ਅਸੀਂ ਪੰਜ ਛੇ ਸਾਲ ਸੱਤ ਸਾਲ ਦੇ ਬੱਚੇ ਨੂੰ ਤੇ ਘਰ ਬੱਚਾ ਵੀ ਨਹੀਂ ਮੰਨਦੇ, ਉਹ ਤੁਹਾਡੇ ਘਰਾਂ ਚ ਪੰਜ ਛੇ ਸੱਤ ਸਾਲ ਦੇ ਬੱਚੇ ਨੇ, ਕਿਉਂਕਿ ਅਸੀਂ ਉਹਨੂੰ ਤਾਂ ਉਹਦੇ ਤੇ ਟਰੱਸਟ ਹੀ ਨਹੀਂ ਕਰ ਸਕਦੇ। ਹੁਣ ਗੁਰੂ ਹੋਣ ਵਿੱਚ ਤੇ ਸੰਸਾਰੀ ਹੋਣ ਵਿੱਚ ਫਰਕ ਹੈ ਬਹੁਤ ਵੱਡਾ। ਮਹਾਰਾਜ ਸੱਚੇ ਪਾਤਸ਼ਾਹ ਜੀ ਗੁਰਤਾ ਗੱਦੀ ਤੇ ਬੈਠ ਗਏ, ਹਾਲਾਂਕਿ ਉਸ ਵੇਲੇ ਗੁਰੂ ਤੇਗ ਬਹਾਦਰ ਪਾਤਸ਼ਾਹ ਜੀ ਪ੍ਰਚਾਰ ਪ੍ਰਸਾਰ ਵਿੱਚ ਲੱਗੇ ਹੋਏ ਨੇ, ਜਦੋਂ ਗੁਰੂ ਹਰਕ੍ਰਿਸ਼ਨ ਪਾਤਸ਼ਾਹ ਜੀ ਗੁਰਤਾ ਗੱਦੀ ਤੇ ਬੈਠਦੇ ਨੇ। ਮਹਾਰਾਜ ਸੱਚੇ ਪਾਤਸ਼ਾਹ ਜੀ ਨੇ ਗੁਰਤਾ ਗੱਦੀ ਤੇ ਬੈਠੇ ਨੇ, ਜਿਹੜੇ ਪਹਿਲੇ ਦਿਨ ਤੋਂ ਜਿਨ੍ਹਾਂ ਦਾ ਜਨੇਊ ਬਾਬੇ ਨਾਨਕ ਨੇ 9 ਸਾਲ ਦੀ ਉਮਰ ਚ ਇਹ ਕਹਿ ਕੇ ਫੜ ਲਿਆ ਸੀ ਨਾ ਵੀ ਮੈਂ ਪਾ ਤਾਂ ਲੈਣਾ, ਪਰ ਇਹ ਦੱਸ ਇਹਦੇ ਨਾਲ ਹੁੰਦਾ ਕੀ ਹੈ, ਸਵਾਲ ਕਰਨਾ ਤੇ ਹੱਕ ਹੈ ਨਾ ਸਾਡਾ। ਤੇ ਜਿਹਨੇ ਜਿਹੜਾ ਪਾਉਣ ਆਇਆ ਸੀ ਨਾ, ਉਹਦੀ ਉਮਰ ਉਸ ਵੇਲੇ 60 ਸਾਲ ਸੀ, ਤੇ 60 ਸਾਲ ਵਾਲਾ ਕਹਿੰਦਾ ਇਹਦੇ ਨਾਲ ਬੰਦਾ ਧਰਮੀ ਬਣਦਾ, ਤੇ ਨਾਨਕ ਪਿਤਾ ਜੀ ਕਹਿੰਦੇ ਠੀਕ ਹੈ ਫਿਰ, ਜੇ ਇਹਦੇ ਨਾਲ ਧਰਮੀ ਬਣਦਾ ਤੇ ਮੇਰੀ ਭੈਣ ਮੇਰੇ ਤੋਂ 5 ਸਾਲ ਪਹਿਲਾਂ ਜਨਮ ਲਿਆ, ਉਹਨੇ ਪਿਓ ਨੂੰ ਵਿੱਚ ਨਹੀਂ ਪਾ ਦਿਓ ਤਾਂ ਕਿ ਉਹ ਵੀ ਧਰਮੀ ਬਣ ਜਾਏ। ਉਸ ਵੇਲੇ ਪੰਡਿਤ ਹਰਦਿਆਲ ਨੇ ਕੀ ਕਿਹਾ, ਇਹ ਜਨੇਊ ਔਰਤ ਧਾਰਨ ਨਹੀਂ ਕਰ ਸਕਦੀ। ਗੁਰੂ ਨਾਨਕ ਸਾਹਿਬ ਜੀ ਕਹਿੰਦੇ ਵੀ ਸਾਨੂੰ ਤੇ ਭੈਣ ਭਰਾਵਾਂ ਨੂੰ ਐਂ ਲੱਗਦਾ ਵੀ ਅਸੀਂ ਜਿਵੇਂ ਇੱਕੋ ਮਾਂ ਦੇ ਜਿਗਰ ਦੇ ਟੁਕੜੇ ਆ, ਤੇ ਤੁਸੀਂ ਕਹਿੰਦੇ ਹੋ ਇਹ ਜਨੇਊ ਪਾ ਨਹੀਂ ਸਕਦੀ, ਤੇ ਜਿਹੜਾ ਜਨੇਊ ਸਾਨੂੰ ਇੱਕ ਮਾਂ ਦੀ ਕੁੱਖੋਂ ਜੰਮਿਆ ਨੂੰ ਅਲੱਗ ਕਰਦਾ ਹੈ, ਦਵਾਈ ਰੱਬ ਦੀ ਮੇਰੇ ਘਰ ਧਾਗਾ ਨਾ ਪਾਈ ਕਿਸੇ, ਅਸੀਂ ਕੁੱਖੋਂ ਜੰਮ ਕੇ ਇਕੱਠੇ ਹੋਏ ਤੇ ਤੂੰ ਧਾਗਾ ਲੈ ਕੇ ਆ ਗਿਆ ਵੀ ਅੱਡ ਕਰਨਾ। ਜਿਹੜੀ ਗੱਲ ਕੁਦਰਤ ਨੂੰ ਪ੍ਰਵਾਨ ਹੈ ਤੇ ਤੈਨੂੰ ਉਹ ਪ੍ਰਵਾਨ ਨਹੀਂ, ਇਸ ਕਰਕੇ ਮੈਨੂੰ ਨਹੀਂ ਚਾਹੀਦਾ। ਪੰਡਿਤ ਨੇ ਇੱਕ ਦਲੀਲ ਦਿੱਤੀ, ਉਹ ਕਹਿੰਦਾ ਜੀ ਇਹ ਜਨੇਊ ਔਰਤ ਇਸ ਕਰਕੇ ਨਹੀਂ ਪਾ ਸਕਦੀ ਕਿਉਂਕਿ ਔਰਤ ਅਪਵਿੱਤਰ ਹੁੰਦੀ ਹੈ, ਮੇਰੀ ਉਹ ਭੈਣਾਂ ਧਿਆਨ ਦਿਓ, ਔਰਤ ਅਪਵਿੱਤਰ ਹੁੰਦੀ ਹੈ, ਇਹ ਭਾਰਤ ਦੀ ਸੰਸਕ੍ਰਿਤੀ ਵਿੱਚ ਅੱਜ ਵੀ ਹੈ, ਇਹਦੀ ਵੀ ਨਿਕਲ ਗਿਆ। ਇਸੇ ਕਰਕੇ ਪੁੱਤਰ ਤੇ ਧੀ ਵਿੱਚ ਅਜੇ ਵੀ ਫਰਕ, ਤੁਸੀਂ ਵੇਖੋ ਧੀਆਂ ਨਾਲ ਅੰਸ ਬੰਸ ਚੱਲਣਾ ਨਹੀਂ ਮੰਨਦਾ ਸਾਡਾ ਸਮਾਜ, ਅੰਸ ਬੰਸ ਅਸੀਂ ਪੁੱਤਰਾਂ ਨਾਲ ਹੀ ਮੰਨਦੇ, ਤੇ ਪੁੱਤਰ ਸ਼ਬਦ ਹੀ ਅਸਲ ਵਿੱਚ ਉਸ ਸੰਸਕ੍ਰਿਤੀ ਵਿੱਚ ਆਇਆ ਪੂਤਰ, ਇੱਕ ਭਿਆਨਕ ਨਰਕ ਹੈ ਅੱਗੇ ਜਿਹਦੇ ਵਿੱਚ ਉਹ ਸਿਰਫ ਪੁੱਤਰ ਹੀ ਤਾਰ ਸਕਦਾ ਹੈ, ਇਸ ਕਰਕੇ ਉਹਦਾ ਨਾਮ ਪੂਤਰ ਹੈ, ਧੀ ਨਹੀਂ ਤਾਰ ਸਕਦੀ। ਇਹ ਉਸ ਸਭਿਅਤਾ ਨੇ ਦਿੱਤਾ ਜਿਹੜੀ ਸਭਿਅਤਾ ਕਹਿੰਦੀ ਹੈ ਸਿੱਖਾਂ ਦਾ ਵੱਖਰਾ ਕੈਲੰਡਰ ਨਹੀਂ ਹੋਣਾ ਚਾਹੀਦਾ, ਤੇ ਸਾਡੇ ਵੱਡੇ ਵੱਡੇ ਆਪਣੇ ਆਪ ਨੂੰ ਬ੍ਰਹਮ ਗਿਆਤਾ ਕਹਿਣ ਵਾਲੇ ਕਹਿੰਦੇ ਨੇ ਵੇਖੋ ਜੀ ਅਸੀਂ ਕੈਲੰਡਰ ਦੇ ਨਾਨਕ ਸ਼ਾਹੀ ਮੰਨਦੇ ਹਾਂ, ਨਾ ਤੁਸੀਂ ਨਾਨਕ ਸ਼ਾਹੀ ਰੱਖਿਆ ਧਿਆਨ ਨਾਲ, ਜਿਵੇਂ ਪਿੱਛੇ ਕਿਹਾ ਸੀ ਪਿੱਛੇ ਨਾਮ ਗੁਰੂ ਦਾ ਵਰਤ ਲਿਆ, ਗੱਲ ਆਪਣੀ ਸਾਂਝੀ ਕਰ ਲਈ ਵਿੱਚ, ਅਸੀਂ ਨਾਨਕ ਜੀ ਨਾਲ ਪਿਆਰ ਰੱਖ ਕਰਦੇ ਹਾਂ, ਇਸ ਕਰਕੇ ਨਾਨਕ ਜੀ ਦੇ ਨਾਂ ਤੇ ਸਾਨੂੰ ਪ੍ਰਵਾਨ ਹੈ।
ਹੁਣ ਉਸ ਵੇਲੇ ਉਹ ਕਹਿਣ ਲੱਗਾ ਵੀ ਇਹ ਆਪਣੇ ਧਰਮ ਦੀ ਹੈ। ਤੇ ਮੇਰੇ ਬਾਬੇ ਨੇ ਬੜੇ ਸਹਿਜ ਸੁਭਾਏ ਕਿਹਾ, ਪੰਡਿਤ ਜੀ ਜਿਹੜੀ ਮਾਂ ਦੀ ਕੁੱਖੋਂ ਜੰਮ ਕੇ ਤੂੰ ਪਵਿੱਤਰ ਹੋਇਆ, ਜੇ ਤੈਨੂੰ ਜੰਮਣ ਵਾਲੀ ਪਵਿੱਤਰ ਹੈ ਨਾ, ਫਿਰ ਤੂੰ ਪਵਿੱਤਰ ਨਹੀਂ ਹੋ ਸਕਦਾ, ਜਾ ਕੇ ਆਪਣਾ ਧਾਗਾ ਆਪਣੇ ਘਰ ਲੈ ਜਾ, ਮੈਨੂੰ ਨਹੀਂ ਚਾਹੀਦਾ ਹੈ। ਤੇ ਤੁਹਾਨੂੰ ਕੀ ਲੱਗਦਾ, ਪੰਡਿਤ 60 ਸਾਲਾਂ ਦਾ ਬੰਦਾ 7-9 ਸਾਲਾਂ ਦੇ ਬੱਚੇ ਤੋਂ ਇਹ ਗੱਲ ਸੁਣ ਕੇ ਚੁੱਪ ਕਰਕੇ ਚਲਾ ਗਿਆ ਹੋਵੇ? ਅੱਜ ਜਾਂਦੇ ਹਾਂ ਅਸੀਂ ਕਿਤੇ ਤਾਂ ਉਹਨੂੰ ਵੀ ਗੁੱਸਾ ਆਇਆ ਹੋਣਾ, ਵੀ ਗੱਲ ਪਿਆ ਹੋਏਗਾ, ਔਰ ਉਹਨੂੰ ਪਤਾ ਸੀ ਵੀ ਇਹਦੇ ਗਾੜੀ ਸਾਡੀ ਦਲੀਲ ਹੋਣਾ ਚੱਲਣੀ ਨਹੀਂ। ਬਾਬੇ ਨੇ ਗੱਲ ਹੋਰ ਵੀ ਕਹੀ, ਪੰਡਿਤ ਜੀ ਮੈਂ ਜਨੇਊ ਤਾਂ ਪਾ ਲੈਂਦਾ, ਪਰ ਜੇ ਕਿਤੇ ਇਹ, ਕਈ ਬੰਦੇ ਕਹਿੰਦੇ ਨੇ ਗੁਰੂ ਨਾਨਕ ਸਾਹਿਬ ਜੀ ਜਨੇਊ ਦੇ ਵਿਰੋਧੀ ਨੇ, ਨਾ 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 ਨਾ, ਇਹ ਇੰਟਰਪ੍ਰੀਟੇਸ਼ਨ ਗਲਤ ਹੈ। ਬਾਬਾ ਜਨੇਊ ਦਾ ਵਿਰੋਧੀ ਕਿੱਥੇ? ਬਾਬਾ ਤਾਂ ਕਹਿੰਦਾ ਭੈਣ ਨੂੰ ਪਾਓ, ਜੇ ਵਿਰੋਧੀ ਹੁੰਦੇ ਫਿਰ ਭੈਣ ਨੂੰ ਪਾਉਣ ਲਈ ਕਿਉਂ ਕਹਿੰਦੇ? ਤੁਸੀਂ ਵੇਖੋ ਨਾ, ਬਾਬਾ ਕਹਿੰਦਾ ਪਾ ਦਿਓ, ਇਹਦਾ ਮਤਲਬ ਹੈ ਜਿਹੜਾ ਉਹ ਧਾਗਾ ਪਾ ਰਿਹਾ ਸੀ ਨਾ, ਉਹ ਸੰਸਾਰ ਲਈ ਠੀਕ ਨਹੀਂ ਸੀ, ਉਹ ਪਰਿਵਾਰ ਲਈ ਠੀਕ ਨਹੀਂ, ਉਹ ਰਿਸ਼ਤਿਆਂ ਲਈ ਠੀਕ ਨਹੀਂ। ਤੇ ਬਾਬੇ ਨੇ ਉਸ ਬਿਮਾਰੀ ਦਾ ਖੰਡਨ ਕੀਤਾ, ਤੇ ਜੇ ਉਸ ਧਾਗੇ ਵਿੱਚ ਕੋਈ ਸੱਚੀ ਮੁੱਚੀ ਸੰਸਾਰ ਨੂੰ ਇੱਕ ਕਲਾਵੇ ਚ ਲੈਣ ਦੀ ਗੱਲ ਹੁੰਦੀ, ਤੇ ਬਾਬੇ ਨੇ ਕਿਹਾ ਵੀ ਬਾਣੀ ਚ ਦਇਆ ਕਪਾਹ ਸੰਤੋਖ ਸੂਤ ਜਤ ਗੰਢੀ ਸੱਤ ਵੱਟ, ਇਹ ਜਨੇਊ ਜੀ ਕਾ ਹੈ ਤਾਂ ਪਾਂਡੇ ਘੱਤ, ਨਾ ਇਹ ਟੁੱਟੈ ਨਾ ਮਲ ਲੱਗੈ ਨਾ ਇਹ ਗਲੇ ਨਾ ਜਾਏ, ਇਹ ਟੁੱਟਦਾ ਨਹੀਂ, ਇਹਨੂੰ ਮੈਲ ਨਹੀਂ ਲੱਗਦੀ, ਤੇ ਤੂੰ ਤੇ ਮੈਲ ਰੱਖ ਕੇ ਪਾ ਰਿਹਾ ਜਨੇਊ, ਜਿਹੜਾ ਪਹਿਲਾਂ ਇਹ ਤਿਆਰੀ ਕਰਕੇ ਇਹਦੇ ਚ ਮੈਲ ਹੈ, ਇਹ ਮੈਲ ਕਹਿ ਰਹੀ ਹੈ ਵੀ ਔਰਤ ਪਵਿੱਤਰ ਹੁੰਦੀ ਹੈ। ਹੁਣ ਵਕਤ ਨਹੀਂ ਇੰਨਾ ਮੇਰੇ ਕੋਲ, ਸਮਝਿਓ ਇਹਨਾਂ ਚੀਜ਼ਾਂ ਨੂੰ ਧਿਆਨ ਨਾਲ। ਆਸਾ ਕੀ ਵਾਰ ਦਾ ਕੀਰਤਨ ਹੁੰਦਾ, ਇੱਕ ਬੇਨਤੀ ਕਰਦੇ ਆ ਤੁਹਾਨੂੰ, ਜਿਹਦੇ ਵਿੱਚ ਇਹ ਬਾਣੀ ਦੀਆਂ ਮੰਗਦੀਆਂ, ਹੋਰ ਵੀ ਬਹੁਤ ਸਾਰੀਆਂ ਮੰਗਦੀਆਂ, ਬੜੀਆਂ ਚੀਜ਼ਾਂ ਸਪਸ਼ਟ ਹੁੰਦੀਆਂ ਨੇ ਉਸ ਆਸਾ ਕੀ ਵਾਰ ਵਿੱਚ, ਪਰ ਕੀ ਕੀਤਾ ਜਾਏ, ਸਿੱਖ ਦੇ ਸੁੱਤੇ ਆਸਾ ਦੀ ਵਾਰ ਲੱਗ ਜਾਂਦੀ ਹੈ। ਜਦੋਂ ਸਾਡੇ ਘਰ ਆਸਾ ਦੀ ਵਾਰ ਦਾ ਕੀਰਤਨ ਲੱਗਦਾ ਹੈ ਨਾ, ਤੇ ਕਈ ਬੰਦੇ ਉੱਠ ਕੇ ਲਾ ਦਿੰਦੇ ਨੇ, ਉਹ ਤੋਂ ਬਾਅਦ ਫਿਰ ਚਾਦਰ ਤਾਣ ਲੈਂਦੇ ਨੇ, ਫਿਰ ਉੱਠ ਕੇ ਬਰੱਸ਼ ਉਦੋਂ ਕਰਦੇ ਤੇ ਜਦੋਂ ਪਤਾ ਲੱਗਦਾ ਵੀ ਅਰਦਾਸ ਹੋਣ ਵਾਲੀ, ਹੁਣ ਤੇ ਗੁਨਾਹਾਂ ਵੀ ਹੋਣ ਵਾਲਾ। ਇਹ ਕੀ ਜਾਣਨ ਕਦੋਂ ਪੜਿਆ ਗਿਆ, ਅੰਤਰ ਪੂਜਾ ਪੜੇ ਕਿਤੇਬਾਂ ਸੰਜਮ ਤੁਰਕਾ ਭਾਈ, ਇਹ ਕੀ ਜਾਣਨ ਕਦੋਂ ਇਹ ਪੜਿਆ ਗਿਆ, ਕਿਹੜੇ ਵੇਲੇ ਗੁਰੂ ਸਾਹਿਬ ਜੀ ਨੇ ਇਹ ਪੜਿਆ, ਬੀਜੇ ਵੇਖ ਮੰਗੇ ਅੰਮ੍ਰਿਤ ਵੇਖੋ ਇਹ ਨਿਆਉ, ਨਿਆ ਵੇਖੋ ਜਗਤ ਦਾ, ਜ਼ਹਿਰ ਬੀਜ ਕੇ ਤੇ ਅੰਮ੍ਰਿਤ ਲੱਭ ਰਹੇ। ਜਿਹੜੇ ਬੰਦੇ ਗੁਰੂ ਗ੍ਰੰਥ ਸਾਹਿਬ ਜੀ ਦੇ ਸਿੱਖ ਹੋਣ ਦਾ ਦਾਵਾ ਕਰ ਰਹੇ ਨੇ ਨਾ, ਉਹ ਗੁਰੂ ਦੀ ਹਜ਼ੂਰੀ ਚ ਕਹਿ ਰਹੇ ਨੇ ਕਿ ਇਹਦੇ ਨਾਲ ਨਾ ਜੁੜ ਜਾਇਓ, ਕਿਸੇ ਹੋਰ ਨਾਲ ਜੁੜਿਓ, ਕਮਾਲ ਹੈ ਵੀ। ਨਾਲੇ ਤੁਸੀਂ ਇਹ ਦਾਵਾ, ਸਿੱਖ ਕਿਹੜਾ ਗੁਰਦੁਆਰਾ ਹੈ ਸਿੱਖਾਂ ਦਾ ਪੂਰੀ ਦੁਨੀਆਂ ਦੇ ਅੰਦਰ, ਜਿੱਥੇ ਦੋ ਵਕਤ ਹੱਥ ਜੋੜ ਕੇ ਗੁਰੂ ਦੀ ਹਜ਼ੂਰੀ ਵਿੱਚ ਸਿੱਖ ਨਹੀਂ ਕਹਿੰਦਾ, ਸਭ ਸਿੱਖਣ ਕੋ ਹੁਕਮ ਹੈ, ਬੋਲੋ ਗੱਜ ਕੇ, ਸਭ ਸਿੱਖਣ ਕੋ ਹੁਕਮ ਹੈ, ਗੁਰੂ ਗ੍ਰੰਥ ਦੀ ਮਾਨਿਓ ਪ੍ਰਗਟ ਗੁਰਾਂ ਕੀ ਦੇ, ਹਾਜ਼ਰ ਨਾਜ਼ਰ ਗੁਰੂ ਹੈ ਸਾਡੇ ਕੋਲ। ਅਸੀਂ ਕਹਿੰਦੇ ਹਾਂ ਨਹੀਂ ਤੇਰੇ ਲਾਗੇ ਵਾਵਾਂਗੇ ਪਰ ਗੱਲ ਕਿਸੇ ਹੋਰ ਦੀ ਕਰਾਂਗੇ, ਕਮਾਲ ਹੈ, ਕਿਹਦੇ ਇਸ਼ਾਰਿਆਂ ਤੇ ਚੱਲਦਾ ਇਹਨੂੰ, ਕਿਹੜਾ ਬੰਦਾ ਤੇਰੇ ਪਿੱਛੇ ਚੱਲਦਾ, ਇਹ ਸਮਝਣ ਵਾਲੀ ਗੱਲ ਹੈ। ਮੇਰੇ ਦਾਦਾ ਸੱਚੇ ਪਾਤਸ਼ਾਹ ਜੀ ਨੇ 1708 ਨਦੇੜ ਦੀ ਧਰਤੀ ਤੇ ਜਿੱਦਣ ਜੋਤੀ ਜੋ ਸਮਾਉਣ ਲੱਗੇ ਤੇ ਸਿੱਖਾਂ ਨੇ ਇੱਕ ਸਵਾਲ ਕੀਤਾ ਕਲਗੀਧਰ ਪਾਤਸ਼ਾਹ ਜੀ ਨੂੰ, ਮਹਾਰਾਜ ਕਿਹਦੇ ਲੜ ਲਾ ਚੱਲੇ ਹੋ? ਤੇ ਮਹਾਰਾਜ ਸੱਚੇ ਪਾਤਸ਼ਾਹ ਜੀ ਨੇ ਕਿਹਾ ਗ੍ਰੰਥ ਦੇ, ਤੇ ਉਹ ਗ੍ਰੰਥ ਕਿਹੜਾ ਸੀ? ਧੰਨ ਧੰਨ ਸਾਹਿਬ ਸ੍ਰੀ ਗੁਰੂ ਗ੍ਰੰਥ ਸਾਹਿਬ। ਤੇ ਮਹਾਰਾਜ ਸਿੱਖਾਂ ਨੇ ਫਿਰ ਸਵਾਲ ਕੀਤਾ ਸੱਚੇ ਪਾਤਸ਼ਾਹ ਜੀ, ਗ੍ਰੰਥ ਵਿੱਚੋਂ ਤੇ ਤੁਹਾਡੀ ਸੁਰਤ ਦੇ ਦੀਦਾਰ ਹੋਣਗੇ ਨਾ, ਤੁਹਾਡੀ ਆਤਮਾ ਦੇ ਦੀਦਾਰ ਹੋਣਗੇ, ਗੁਰੂ ਗ੍ਰੰਥ ਸਾਹਿਬ ਚੋਂ ਕਲਗੀਧਰ ਪਾਤਸ਼ਾਹ ਜੀ ਦੇ ਆਤਮਾ ਦੇ ਦੀਦਾਰ ਹੋ ਸਕਦੇ ਨੇ। ਸਿੱਖਾਂ ਨੇ ਫਿਰ ਸਵਾਲ ਕੀਤਾ ਮਹਾਰਾਜ ਆਤਮਾ ਦੇ ਦੀਦਾਰ ਤੇ ਗੁਰੂ ਗ੍ਰੰਥ ਸਾਹਿਬ ਵਿੱਚੋਂ ਹੋ ਜਾਣਗੇ, ਤੇ ਜੇ ਤੁਹਾਡਾ ਸਰੀਰ ਵੇਖਣਾ ਹੋਇਆ, ਸਾਡੇ ਮਨ ਵਿੱਚ ਚੇਤਾ ਤਾਂ ਹੋਈ ਵੀ ਕਲਗੀਆਂ ਵਾਲੇ ਦਾ ਸਰੀਰ ਵੇਖਣਾ ਹੈ, ਤੇ ਬਾਪੂ ਨੇ ਕੀ ਕਿਹਾ ਸੀ, ਆਤਮਾ ਗ੍ਰੰਥ ਵਿੱਚ ਤੇ ਸਰੀਰ ਕਿਹਦੇ ਚ ਵਿਖਾਵਾਂਗੇ?
ਜਿਹਨੇ ਖਤਮ ਕਰ ਲਿਆ ਸਾਰਾ ਕੁਝ। ਬਾਂਹ ਖੜੀ ਕਰਕੇ ਕੋਈ ਇੱਕ ਬੰਦਾ ਪੈਦਾ ਕਰ ਸਕਦਾ ਐਸਾ ਜਿਹਦੇ ਚ ਕਹਿ ਸਕੋ ਵੀ ਇਹਦੇ ਚ ਵੇਖ ਲਓ ਕਲਗੀਆਂ ਵਾਲਾ। ਇਹਦਾ ਮਤਲਬ ਮੰਨ ਲਈਏ ਨਾ ਅਸੀਂ ਪੰਥ ਦੇ ਪੱਲੇ ਨਹੀਂ ਛੱਡਿਆ ਕੁਛ ਵੀ। ਕਿਉਂ ਨਹੀਂ ਛੱਡਿਆ? ਕਿਉਂਕਿ ਗ੍ਰੰਥ ਦੀ ਪਵਿੱਤਰ ਵਿਚਾਰਧਾਰਾ ਮੁਤਾਬਕ ਤੁਹਾਡੇ ਚੋਂ ਅਗਲੇ ਆ ਗਏ। ਨਫ਼ਰਤ, ਸਾੜਾ, ਈਰਖਾ, ਜ਼ਹਿਰ, ਜੈਲਸੀ ਇੰਨੀ ਭਰੀ ਪਈ ਆ ਸਾਡੇ ਅੰਦਰ, ਕੋਈ ਕਿਸੇ ਦੀ ਸੁਣ ਕੇ ਰਾਜ਼ੀ ਨਹੀਂ ਹੈ। ਤੇ ਸੱਚ ਜਾਣਿਓ ਇਹੀ ਹਾਲਾਤ ਸਨ ਬਾਬੇ ਨਾਨਕ ਜੀ ਦੇ ਜਨਮ ਵੇਲੇ ਜਿਹੜੇ ਭਾਈ ਗੁਰਦਾਸ ਜੀ ਨੇ ਲਿਖੇ ਨੇ। ਕੋਈ ਕਿਸੇ ਨਾ ਮਰਜੇ, ਸੋਈ ਕਰੇ ਜੋ ਹੀ ਮਨ ਭਾਵੇ, ਕੋਈ ਕਿਸੇ ਨੂੰ ਵਰਜਣ ਆ ਰਹੇ ਨੇ? ਜਿਹਦੇ ਜੋ ਮਨ ਆਉਂਦਾ ਆਪਣੀ ਕਰਦਾ, ਆਪੋ ਤਾਪੀ ਹੋਏ ਕਿ ਨਿਆਰੇ ਨਿਆਰੇ ਧਰਮ ਚਲਾਏ। ਤੇ ਅੱਜ ਨਿਆਰੀਆਂ ਨਿਆਰੀਆਂ ਮਰਿਆਦਾਵਾਂ ਨੇ, ਨਿਆਰੇ ਨਿਆਰੇ ਕੈਲੰਡਰ ਨੇ, ਤੇ ਨਾਲ ਸਿੱਖ ਕਹੀ ਜਾਂਦਾ ਇਹ ਨਿਆਰਾ। ਤੇਰੇ ਝਗੜੇ ਪੈਦਾ ਕਿਉਂ ਹੋਏ? ਮੇਰੇ ਤੋਂ ਪਹਿਲਾਂ ਵੀਰ ਸੁਖਵਿੰਦਰ ਸਿੰਘ ਜੀ ਤੁਹਾਨੂੰ ਬੇਨਤੀ ਕਰ ਰਹੇ ਸਨ ਵੀ ਤੁਸੀਂ 9 ਜਨਵਰੀ ਨੂੰ ਵੀ ਮਨਾਏ ਗੁਰੂ ਸਾਹਿਬ ਜੀ ਦਾ ਪ੍ਰਕਾਸ਼ ਪੁਰਬ, ਤੇ ਤੁਸੀਂ 29 ਦਸੰਬਰ ਨੂੰ ਵੀ ਮਨਾਉਣਾ। ਇਹਦਾ ਮਤਲਬ 2022 ਵਿੱਚ ਤੁਸੀਂ ਦੋ ਵਾਰ ਮਨਾਉਣਾ, ਤੇ 2023 ਵਿੱਚ ਇੱਕ ਵਾਰ ਵੀ ਨਹੀਂ ਮਨਾਉਣਾ। ਜੇ ਬਹੁਤੀ ਗੱਲ ਨਹੀਂ ਵੀ ਸਮਝ ਆਉਂਦੀ, ਬਹੁਤਾ ਕੈਲੰਡਰ ਬਾਰੇ ਹਰ ਬੰਦਾ ਹਰ ਵਿਸ਼ੇ ਦੀ ਜਾਣਕਾਰੀ ਰੱਖਦਾ ਹੋਵੇ, ਗੱਲ ਜ਼ਰੂਰੀ ਨਹੀਂ ਹੈ, ਪਰ ਇੰਨੀ ਕੁ ਸਮਝ ਆਉਂਦੀ ਹੈ ਨਾ। ਅੱਛਾ ਤੁਸੀਂ ਵੇਖੋ, ਜਦੋਂ ਇੱਕ ਸਾਲ ਦੋ ਵਾਰ ਮਨਾਇਆ ਜਾਏਗਾ ਤੇ ਇੱਕ ਸਾਲ ਨਹੀਂ ਮਨਾਇਆ ਜਾਏਗਾ, ਜੇ ਤੁਹਾਡੇ ਬੱਚਿਆਂ ਨੇ ਪੁੱਛਿਆ ਵੀ ਇਹ ਕਿੱਦਾਂ ਦਾ ਤਰੀਕਾ ਹੈ ਤੁਹਾਡਾ ਵੀ ਇੱਕ ਸਾਲ ਦੇ ਗੁਰੂ ਸਾਹਿਬ ਜੀ ਦੋ ਵਾਰ ਜਨਮ ਲੈਂਦੇ ਨੇ, ਇੱਕ ਸਾਲ ਲੈਂਦੇ ਹੀ ਨਹੀਂ, ਨਾਲੇ ਇੱਕ ਦੁਹਾਈ ਆਪਾਂ ਹੋਰ ਦਿੰਦੇ ਹਾਂ। ਤੁਸੀਂ ਸਾਰੇ ਅਸੀਂ ਪ੍ਰਚਾਰਕ ਹੋਏ ਕਹਿੰਦੇ ਆਪਣੇ ਗੁਰੂਆਂ ਦਾ ਇਤਿਹਾਸ ਯਾਦ ਕਰੋ, ਕਿਹੜਾ ਯਾਦ ਇਤਿਹਾਸ ਕਰਨ, 9 ਜਨਵਰੀ ਵਾਲਾ ਕਰਨ ਕਿ 29 ਦਸੰਬਰ ਵਾਲਾ ਕਰਨ? ਇਹ ਵੀ ਤਾਂ ਸਾਨੂੰ ਸਪਸ਼ਟ ਕਰਨਾ ਪਏਗਾ। ਮੰਨ ਲਓ ਤੁਹਾਡਾ ਬੱਚਾ ਕਿਸੇ IPS ਦੇ ਅਹੁਦੇ ਤੇ ਚਲਾ ਗਿਆ, ਧਿਆਨ ਨਾਲ ਸਮਝਿਓ ਗੱਲ, ਅਗਲੇ ਲਿਆਉਣਾ ਕਿੱਥੇ ਚਾਹੁੰਦੇ ਨੇ? ਤੁਹਾਡਾ ਬੱਚਾ ਕਿਸੇ IPS ਦੇ ਜੱਜ ਦੇ ਬਹੁਤ ਵੱਡੇ ਰਿਜ਼ਲਟ ਤੇ, ਤੇ ਤੁਹਾਡੇ ਬੱਚੇ ਨੂੰ ਅਖੀਰਲਾ ਸਵਾਲ ਇਹੀ ਪੁੱਛ ਲਿਆ ਕਿ ਚੱਲ ਬੱਚਾ ਜੇ ਤੂੰ ਇਹਦਾ ਸਵਾਲ ਦਾ ਜਵਾਬ ਦੇ ਦੇ ਤੈਨੂੰ ਪਾਸ ਕਰ ਦਿਆਂਗੇ ਜਾਂ ਫੇਲ ਕਰ ਦਿਆਂਗੇ, ਤੂੰ ਇਹ ਪੁੱਛ ਲੈਣ ਵੀ ਗੁਰੂ ਗੋਬਿੰਦ ਸਿੰਘ ਜੀ ਦਾ ਜਨਮ ਕਦੋਂ ਹੋਇਆ, ਕਿਹੜੀ ਤਰੀਕ ਦੱਸਿਓ। ਜੇ ਉਹ ਦੱਸੇਗਾ 29, ਅਗਲਿਆਂ ਦੀ ਮਰਜ਼ੀ ਹੈ ਪਾਸ ਕਰਨਾ ਹੋਇਆ ਤੇ ਕਰ ਦੇਣਗੇ, ਨਹੀਂ ਤੇ ਕਹਿਣਗੇ ਨਹੀਂ ਭਾਈ 9 ਹੈ। ਤੁਸੀਂ ਕਲੇਮ ਤਾਂ ਨਹੀਂ ਨਾ ਕਰ ਸਕਦੇ ਵੀ ਸਾਨੂੰ ਰੋਂਗ ਕਿਉਂ ਸਾਬਤ ਕਰਨਾ, ਤੁਸੀਂ ਇਸ ਦਾ ਠੀਕ ਜਵਾਬ ਦਿੱਤਾ। ਜੇ ਤੁਹਾਡੇ ਬੱਚੇ ਨੇ ਕਿਹਾ 9 ਹੈ ਤੇ ਅਗਲੇ ਕਹਿਣਗੇ ਨਹੀਂ 29 ਹੈ, ਤੁਸੀਂ ਕਲੇਮ ਕਰੋਗੇ, ਅਗਲੇ ਤੁਹਾਡੇ ਸਾਹਮਣੇ ਕੈਲੰਡਰ ਰੱਖ ਦੇਣਗੇ ਵੀ ਆਹ ਚੁੱਕੋ 2009 ਦਾ, 2009 ਚ ਜਿਹੜਾ ਤੁਹਾਡੇ ਅਕਾਲ ਤਖ਼ਤ ਤੋਂ ਅਰਦਾਸ ਕਰਕੇ ਸ਼ੁਰੂ ਕੈਲੰਡਰ ਕੀਤਾ ਹੈ, ਇਹਦੇ ਚ ਲਿਖਿਆ ਵੀ ਗੁਰੂ ਸਾਹਿਬ ਜੀ ਦਾ ਇੰਗੀ ਤਰੀਕ ਨੂੰ ਵੀ ਜਨਮ ਹੋਇਆ ਤੇ ਇੰਨੀ ਨੂੰ ਵੀ ਹੋਇਆ, ਫਿਰ ਪਾਈ ਜਾਇਓ ਰੌਲਾ, ਵਿਲਕੀ ਜਾਇਓ ਫਿਰ, ਕਿਉਂਕਿ ਸਿੱਖ ਹਮੇਸ਼ਾ ਵਕਤ ਲੰਘਣ ਤੋਂ ਬਾਅਦ ਜਾਗਦਾ। ਜਿੰਨਾ ਇਕੱਠ ਵੀਰ ਸੰਦੀਪ ਸਿੰਘ ਦੀਪ ਸਿੱਧੂ ਦੇ ਭੋਗਦੇ ਹੋਏ ਨਾ, ਜੇ ਕਿਤੇ ਇੰਨੀ ਕੌਮ ਪਹਿਲਾਂ ਨਾਲ ਖਲੋ ਜਾਂਦੀ ਤੇ ਸ਼ਾਇਦ ਕੁਝ ਹੋਰ ਹੀ ਦੇਣ ਹੁੰਦੇ, ਪਰ ਨਹੀਂ ਖਲੋਂਦੇ ਸਾਡੇ ਬੰਦੇ। ਬਾਬਾ ਜਰਨੈਲ ਸਿੰਘ ਜਿਉਂਦਿਆਂ ਚੰਗਾ ਲੱਗਦਾ ਸੀ? ਨਹੀਂ ਲੱਗਦਾ ਸੀ, ਹੁਣ ਹੀ ਘਰਾਂ ਚ ਫੋਟੋਆਂ ਨੇ ਜਿਉਂਦਿਆਂ ਦੇ, ਅਗਲਿਆਂ ਸਿੱਖਾਂ ਦੇ ਮੂੰਹੋਂ ਕਢਾਤਾ ਵੀ ਇਹ ਸਰਕਾਰ ਦੇ ਇਸ਼ਾਰਿਆਂ ਤੇ ਚੱਲਦਾ, ਸਿੱਖਾਂ ਦੇ ਰਹਿ ਪੈਦਾ ਕਰਦੇ ਅਗਲਿਆਂ ਨੇ, ਨੈਰੇਟਿਵ ਸੈੱਟ ਕਰਤਾ ਤੇ ਮੰਨ ਲਿਆ ਬਹੁਤੇ ਬੰਦਿਆਂ ਨੇ। ਕਿਉਂ ਅਸੀਂ ਵਕਤ, ਹਾਲਾਂਕਿ ਬਾਣੀ ਕਹਿੰਦੀ ਹੈ ਅੱਗੋਂ ਦੇ ਜੇ ਚੇਤੀ ਹੈ ਤਾਂ ਕਾਇਤ ਮਿਲੇ ਸਜਾਏ, ਬਾਣੀ ਚ ਲਿਖਿਆ ਮਹਾਰਾਜ ਸੱਚੇ ਪਾਤਸ਼ਾਹ ਜੀ ਨੇ ਕਿਹਾ ਦੇ ਲੰਮੀ ਨਗਰ ਨੇ ਹਾਮੀ ਹੈ, ਬਦਕਿਸਮਤੀ ਮੇਰੀ ਕੌਮ ਦੀ, ਅਸੀਂ ਵਕਤ ਲੰਘਣ ਤੋਂ ਵੀ 25-30 ਸਾਲ ਬਾਅਦ ਜਾਗਦੇ ਹਾਂ ਵੀ ਸਾਡੇ ਨਾਲ ਐਂ ਹੋਇਆ ਸੀ। ਹੁਣ ਅਸੀਂ ਕਹਿੰਦੇ ਹਾਂ ਸਾਡੇ ਨਾਲ 47 ਚ ਐਂ ਹੋਇਆ, ਔਰ ਕੌਮ 47 ਚ ਇਕੱਠੀ ਹੋ ਸਕਦੀ ਸੀ? ਅੱਜ 21ਵੀਂ ਸਦੀ ਚ ਇਕੱਠੇ ਨਹੀਂ ਹੁੰਦੇ ਤੁਸੀਂ, ਨਾ ਕਿਸੇ ਮੁੱਦੇ ਤੇ ਵੀ ਗੱਲ ਕਰ ਲਓ, ਨਾਨਕ ਸ਼ਾਹੀ ਮੁੱਦੇ ਤੇ ਗੱਲ ਕਰ ਲਓ, ਕਿਸੇ ਮਸਲੇ ਤੇ ਗੱਲ ਕਰ ਲਓ, ਅਸੀਂ ਇਕੱਠੇ ਇਕੱਠੇ, ਅਸੀਂ ਵਿਚਾਰਨ ਜੋਗੇ ਨਹੀਂ ਰਹੇ, ਅਸੀਂ ਸਮਾਦ ਨਹੀਂ ਕਰਦੇ,
ਅਸੀਂ ਚਰਚਾ ਨਹੀਂ ਕਰਦੇ, ਅਸੀਂ ਕੀਰਤਨ ਕਰਾਉਂਦੇ ਹਾਂ, ਕਥਾ ਕਰਾਉਂਦੇ ਹਾਂ। ਸਾਡੇ ਵਾਲੇ ਬੰਦਿਆਂ ਦਾ ਪ੍ਰੋਫੈਸ਼ਨਲ ਕੰਮ ਹੈ ਉਹ ਹਰ ਤਰ੍ਹਾਂ ਦੇ। ਕਈ ਬੰਦੇ ਪਤਾ ਕੈਲੰਡਰ ਦੇ ਮਸਲੇ 'ਚ ਕੀ ਕਹਿੰਦੇ, ਚੰਗਾ ਹੋਇਆ ਦੋਵੇਂ ਲਾਗੂ ਹੋਣੇ ਚਾਹੀਦੇ ਨੇ, ਦੋ ਗੁਰਪੁਰਬ ਆਉਂਦੇ ਨੇ। ਨਾਨਕ ਸ਼ਾਹੀ ਵਾਲਿਆਂ ਤੋਂ ਵੀ ਭੇਟਾਂ ਲੈ ਆਈ ਦੀ ਹੈ ਤੇ ਦੂਜਿਆਂ ਤੋਂ ਵੀ ਲੈ ਕੇ, ਆਪਣੇ ਤਾਂ ਨਜ਼ਾਰੇ ਨੇ। ਜਿੱਥੇ ਇਸ ਮਾਨਸਿਕਤਾ ਦੇ ਬੰਦੇ ਕੌਮ ਦੀ ਅਗਵਾਈ ਕਰ ਰਹੇ ਹੋਣਗੇ, ਜਿੱਥੇ ਇਹ ਮਾਨਸਿਕਤਾ ਹੋਏ, ਮੈਂ ਤੁਹਾਨੂੰ ਇੱਕ ਇੱਕ ਐਗਜ਼ਾਮਪਲ ਦਿੱਤੀ ਹੈ ਸਿਰਫ ਇੱਕ ਐਜੂਕੇਸ਼ਨ ਸਿਸਟਮ ਨਾਲ ਸੰਬੰਧਿਤ, ਕਿ ਜੇ ਅਗਲਿਆਂ ਨੇ ਤੁਹਾਨੂੰ ਕੱਲ ਨੂੰ ਰੋਂਗ ਸਥਾਪਿਤ ਕਰਨਾ ਹੋਇਆ, ਉਹ ਨੌ ਨਾਲ ਵੀ ਰੋਂਗ ਕਰ ਦੇਣਗੇ ਤੇ ਉਹ 29 ਨਾਲ ਵੀ ਰੋਂਗ ਸਥਾਪਿਤ ਕਰ ਦੇਣਗੇ। ਤੁਸੀਂ ਵਿਲਕ ਕੇ ਮਰ ਜਾਓ, ਤੁਸੀਂ ਠੀਕ ਨਹੀਂ ਸਾਬਤ ਕਰ ਸਕਦੇ ਆਪਣੇ ਆਪ ਨੂੰ। ਉਹ ਚੀਜ਼ਾਂ ਨੂੰ ਧਿਆਨ ਨਾਲ ਸਮਝਣ ਦੀ ਕੋਸ਼ਿਸ਼ ਕਰੋ। ਪੜ੍ਹਿਆ ਲਿਖਿਆ ਤੁਹਾਡੇ 'ਚ ਬਹੁਤ ਸਾਰੇ ਪੜ੍ਹੇ ਲਿਖੇ ਇੰਟੈਲੀਜੈਂਟ ਵੀਰ ਭੈਣਾਂ ਬੈਠੇ ਹੋ, ਵਕਤ ਕਿਉਂ ਨਹੀਂ ਦਿੰਦੇ? ਤੁਸੀਂ ਕਹਿੰਦੇ ਹੋ ਸਾਨੂੰ ਬਣਿਆ ਬਣਾਇਆ ਸਰ ਰਾਜ ਕਰੇਗਾ ਖਾਲਸਾ, ਕਿੱਥੋਂ ਆਏਗਾ ਖਾਲਸਾ ਰਾਜ ਕਰਨ? ਵੀ ਕੌਣ ਖਾਲਸੇ ਰਾਜ ਦੀਆਂ ਨੀਹਾਂ ਪੱਕੀਆਂ ਕਰੇਗਾ? ਕਿੱਥੋਂ ਸਵਾਦ ਰਚਿਆ ਜਾਏਗਾ? ਸਰ ਸੱਚੇ ਪਾਤਸ਼ਾਹ ਜੀ ਦੀ ਬਾਣੀ ਨੇ ਲਿਖਿਆ, ਕਬੀਰ ਇੱਕ ਘੜੀਆ ਤੇ ਘੜੀਆ ਤੇ ਹੂੰ ਤਿਆਰ ਭਗਤ ਸਿੰਧੀ ਗੋਸਟੇ। ਰੱਬ ਦੇ ਪਿਆਰਿਆਂ ਦੀ ਗੋਸ਼ਟੀ ਕਰੀਦੀ ਹੈ, ਚਰਚਾ ਕਰੀਦੀ ਹੈ, ਪਰ ਨਾ ਗੋਸ਼ਟੀ ਕਰਨ ਲਈ ਰਾਜ਼ੀ ਕੌਣ ਹੈ? ਇੱਥੇ ਸਿੱਖ ਬਾਣੀ ਦੇ ਵਿੱਚੋਂ ਸਾਡੀ ਫੇਵਰੇਟ ਬਾਣੀ ਹੈ ਸੁਖਮਣੀ ਸਾਹਿਬ ਸਿੱਖਾਂ ਦੀ, ਕਿਉਂਕਿ ਉਹਦਾ ਨਾਮ ਸੁਖਮਣੀ, ਉਹਦਾ ਬਾਣੀ ਨਾਲ ਸਾਨੂੰ ਕੋਈ ਪਿਆਰ ਨਹੀਂ, ਮਾਫ਼ ਕਰਿਓ, ਉਹਦਾ ਨਾਮ ਸੁਖਮਣੀ ਹੈ ਤਾਂ ਸਾਨੂੰ ਐਂ ਲੱਗਦਾ ਇਹਦੇ ਨਾਲ ਸੁੱਖ ਆਉਣਗੇ, ਇਸ ਕਰਕੇ ਪੜ੍ਹੀ ਜਾਂਦੇ ਹਾਂ। ਅਦਰਵਾਈਜ਼ ਸਾਡਾ ਕੋਈ ਰਿਸ਼ਤਾ ਨਹੀਂ ਉਸ ਬਾਣੀ ਨਾਲ, ਬਾਣੀ ਵਿੱਚੋਂ ਕੁਝ ਨਹੀਂ ਸਿੱਖਦੇ ਅਸੀਂ। ਉਸ ਬਾਣੀ ਦੇ ਅੰਦਰ ਮਹਾਰਾਜ ਨੇ ਕਿਹਾ ਸੇਵਕ ਜਿਹੜਾ ਹੁੰਦਾ ਹੈ ਨਾ, ਉਹ ਉੱਦਣ ਹੀ ਸੇਵਕ ਬਣਦਾ ਹੈ ਜਿੱਦਣ ਉਹ ਸੇਵਾ ਕਰਦੇ ਇਸ ਗੱਲ ਤੋਂ ਉੱਪਰ ਉੱਠ ਜਾਏ ਵੀ ਮੈਨੂੰ ਕੁਝ ਚਾਹੀਦਾ। ਸੇਵਾ ਕਰਤ ਹੋਏ ਨਿਹਕਾਮੀ, ਤੇ ਮੈਨੂੰ ਮਾਫ਼ ਕਰਿਓ, ਮੈਨੂੰ ਨਹੀਂ ਲੱਗਦਾ ਪੂਰੀ ਦੁਨੀਆ 'ਚ ਕੋਈ ਵਿਰਲੇ ਨੂੰ ਛੱਡ ਕੇ ਇਹੋ ਜਿਹਾ ਬੰਦਾ ਹੋਣਾ ਹੈ ਸਾਡੇ 'ਚ ਜਿਹੜਾ ਕਿਸੇ ਵੀ ਕੰਮ ਨੂੰ ਬਿਨਾਂ ਕਿਸੇ ਸਵਾਰਥ ਤੋਂ ਕਰਦਾ ਹੈ। ਹਰ ਬੰਦਾ ਪਿੱਛੇ ਸਵਾਰਥ ਰੱਖ ਕੇ ਬੈਠਾ, ਐਂ ਹੋ ਜਾਏ ਫਿਰ ਤੁਸੀਂ ਸਿੱਖ ਦਾ ਕਰੈਕਟਰ ਕਿੱਦਾਂ ਘੜੋਗੇ? ਜਿਹੜਾ ਸਿੱਖ ਹੈ ਨਾ, ਸਿੱਖ ਜਿਹੜਾ ਸਿੱਖ ਦਾ ਕਿਰਦਾਰ ਹੈ, ਤੁਸੀਂ ਜੈ ਸਿੰਘ ਦਾ ਨਾਮ ਸੁਣਿਆ ਇਤਿਹਾਸ ਵਿੱਚੋਂ, ਸ਼ਾਇਦ ਕਈਆਂ ਨੇ ਸੁਣਿਆ ਹੋਣਾ, ਭਾਈ ਜੈ ਸਿੰਘ ਜੀ ਹਕੂਮਤ ਦੇ ਬਾਦਸ਼ਾਹ ਨੇ ਕਿਹਾ ਤੰਬਾਕੂ ਦੀ ਵੰਡ ਸਿਰ ਤੇ ਰੱਖ। ਜੈ ਸਿੰਘ ਨੇ ਕਿਹਾ ਸਿਰ ਤੇ ਰੱਖਣਾ ਤਾਂ ਵੱਡੀ ਗੱਲ ਹੈ, ਮੈਂ ਹੱਥ ਵੀ ਨਹੀਂ ਲਾਉਂਦਾ। ਉਹ ਕਹਿਣ ਲੱਗੇ ਕਮਾਲ ਹੈ, ਮੈਂ ਮੱਖਣ ਦਾ ਬਾਦਸ਼ਾਹ ਹਾਂ। ਤੇ ਅੱਗੇ ਉਹ ਸਿੱਖ ਕਹਿੰਦਾ ਤੇਰੇ ਆਦ ਵਰਗੇ 36 ਬਾਦਸ਼ਾਹ ਆਏ ਤੇ 36 ਮੇਰਾ ਰਾਜ ਚੱਲਦਾ। ਕਹਿੰਦਾ ਫਿਰ ਜੋ ਤੂੰ ਕਰ ਸਕਦਾ ਉਹ ਕਰ ਲਾ, ਜੋ ਮੈਂ ਕਰ ਸਕਦਾ ਉਹ ਕਰ ਲਾ। ਕਹਿੰਦੇ ਤੈਨੂੰ ਪਤਾ ਨੀ ਸਜਾਏ ਮੌਤ ਮਿਲ ਸਕਦੀ ਹੈ, ਕਹਿੰਦੇ ਵੱਧ ਤੋਂ ਵੱਧ ਤੂੰ ਮਾਰਨ ਤੋਂ ਸਵਾਏ ਹੋਰ ਕਰ ਵੀ ਕੀ ਸਕਦਾ। ਤੁਸੀਂ ਕਦੀ ਕਦੀ ਸੁਣਦੇ ਹੋ ਕਿ ਪੁੱਠੀਆਂ ਖੱਲਾਂ ਲਵਾਈਆਂ ਗਈਆਂ, ਭਾਈ ਜੈ ਸਿੰਘ ਨੂੰ ਟੰਗ ਕੇ ਉਹਦੀ ਪੁੱਠੀ ਖੱਲ ਲਾਈ ਹੋਈ ਹੈ, ਪਰ ਉਹਨੇ ਤੰਬਾਕੂ ਦੀ ਪੰਡ ਨੂੰ ਹੱਥ ਨਹੀਂ ਲਾਇਆ। ਤੇ ਇਸ ਵੇਲੇ ਜੇ ਮੈਂ ਬਾਹਰ ਕਿਤੇ ਬਚਾ ਆ ਪੰਜਾਬ ਦੇ ਵਿੱਚ, ਜੇ ਮੈਂ ਜ਼ਿਆਦਾ ਨਾਵਾਂ ਕਹਾਂ ਤੇ 25% ਆਪਣੇ ਆਪ ਨੂੰ ਗੁਰੂ ਨਾਨਕ ਦੇ ਲਾਗੇ ਦੇ ਅਖਵਾਉਣ ਵਾਲੇ, ਸਿਰ ਦੇ ਪਰਨੇ ਪਟਕੇ ਬੰਨਣ ਵਾਲੇ ਵੀ ਇਸ ਚੀਜ਼ ਦਾ ਸੇਵਨ ਕਰਦੇ। ਲਿਆਉਂਦੇ ਕਿਵੇਂ ਨੇ ਤੁਹਾਡੇ ਇਸ ਚੀਜ਼ਾਂ? ਕ੍ਰਿਕੇਟਰ ਸੀ ਹਰਭਜਨ ਸਿੰਘ ਸ਼ਾਇਦ ਨਾਮ ਸੀ ਉਹਦਾ, ਜਾਂ ਬੋਲਰ ਸੀ, ਮੈਨੂੰ ਨਾਮ ਸ਼ਾਇਦ ਹੋ ਸਕਦਾ ਮੈਂ ਭੁੱਲਦਾ ਹੋਵਾਂ, ਹਰਭਜਨ ਸਿੰਘ, ਹਾਂਜੀ ਹਰਭਜਨ ਸਿੰਘ। ਉਹਨੇ ਆਪਣੇ ਵਿਆਹ ਤੇ, ਕਿਉਂਕਿ ਸੈਲੀਬ੍ਰਿਟੀ ਹੈ, ਉਹਨੇ ਆਪਣੇ ਵਿਆਹ ਤੇ ਪੰਜਾਬ ਦੀ ਧਰਤੀ ਤੇ ਪੈਲਸ ਵਿੱਚ ਹੁੱਕੇ ਤੇ ਤੰਬਾਕੂ ਦਾ ਖਾਸ ਪ੍ਰਬੰਧ ਕੀਤਾ। ਅਗਲੇ ਤੁਹਾਡੇ ਚ ਪਾਉਂਦੇ ਕਿਤੇ ਨੇ ਕਿਵੇਂ ਨੇ ਚੀਜ਼ਾਂ?
ਬਾਣੀ ਕਹਿੰਦੀ ਹੈ ਨਸ਼ਾ ਮਾੜੀ ਚੀਜ਼ ਹੈ, ਮਾੜੀ ਚੀਜ਼ ਹੈ, ਨਸ਼ਾ ਖਤਰਨਾਕ ਹੈ। ਇੱਥੋਂ ਤੱਕ ਬਾਣੀ ਚ ਲਿਖਿਆ ਜ਼ਹਿਰ ਤੇ ਨਸ਼ਾ ਦੋਵੇਂ ਇੱਕੋ ਜਿਹੀਆਂ ਚੀਜ਼ਾਂ ਨੇ। ਬਾਬੇ ਨੇ ਕਿਹਾ ਜੇ ਜ਼ਹਿਰ ਦਾ ਸਵਾਦ ਨਹੀਂ ਵੇਖਿਆ ਜਾ ਸਕਦਾ ਤੇ ਨਸ਼ੇ ਦਾ ਸਵਾਦ ਕਿਵੇਂ। ਇੱਕ ਨਹੀਂ ਹੋਰ ਕਿੰਨੀਆਂ ਐਗਜ਼ਾਮਪਲਸ ਐਸੀਆਂ ਨੇ। ਮਾਰਾ ਹੋਵੇ ਹੱਥ ਮਰੀਏ ਚੱਖੀਏ, ਜਿਹੜਾ ਬੰਦਾ ਜ਼ਹਿਰ ਦਾ ਸਵਾਦ ਵੇਖਣ ਲੱਗ ਪੈਣਾ ਉਹਨੇ ਮਰਨਾ ਹੀ ਮਰਨਾ। ਸਾਡੇ ਬੰਦੇ ਬਾਣੀ ਨੇ ਕਿਹਾ ਨਹੀਂ ਵਰਤਣਾ ਨਸ਼ਾ ਤੇ ਫਿਲਮ ਇੰਡਸਟਰੀ ਨੇ ਗਾਉਣ ਵਾਲਿਆਂ ਨੇ ਕਿਹਾ ਜੇ ਨਸ਼ਾ ਨਾ ਹੋਇਆ ਤੇ ਪੰਜਾਬੀ ਖਤਮ ਹੋ ਜਾਣਾ। ਉਹ ਪੰਜਾਬੀ ਕੀ ਹੈ ਜਿਹਦਾ ਸ਼ਰਾਬ ਨਾਲ ਸੰਬੰਧ ਨਹੀਂ। ਤੇ ਇਸ ਕਰਕੇ ਅਸੀਂ ਗੁਰੂ ਦੀ ਸੁਣਨੋਂ ਹਟ ਗਏ, ਗਾਉਣ ਵਾਲਿਆਂ ਦੀ ਸੁਣਨ ਲੱਗ ਪਏ। ਗੁਰੂ ਦੇ ਸੁਣਾਉਣ ਵਾਲਿਆਂ ਨੂੰ ਅਸੀਂ ਕਹਿੰਦੇ ਹਾਂ ਬਾਬੇ ਤੇ ਸਾਧ ਵਿਹਲਣ। ਜਿਹੜੇ ਸ਼ਰਾਬ ਪੀਣ ਦੀ ਸੁਣਾਉਣ ਵਾਲੇ ਨੇ ਉਹਨਾਂ ਨੂੰ ਲੱਖਾਂ ਰੁਪਈਆ ਖਰਚ ਕੇ ਅਸੀਂ ਸੱਦਦੇ ਵੀ ਹਾਂ ਤੇ ਉਹਨਾਂ ਦੀ ਗੱਲ ਵੀ ਬੜੇ ਧਿਆਨ ਨਾਲ ਸੁਣਦੇ। ਬਦਕਿਸਮਤੀ ਇੱਕ ਨਹੀਂ ਹੈ ਤੇਰੀ ਕੌਮ ਦੀ, ਅਗਲਿਆਂ ਨੂੰ ਪਤਾ ਤੁਹਾਨੂੰ ਖਤਮ ਕਿਵੇਂ ਕਰਨਾ, ਕਿਉਂਕਿ ਉਹਨਾਂ ਇਤਿਹਾਸ ਤੁਸੀਂ ਆਪ ਹੀ ਗੁਰੂ ਪਿਆਰੇ ਹੋ ਪੜ੍ਹਿਆ ਜਿਹਨਾਂ ਤੁਹਾਡੇ ਵਿਰੋਧੀਆਂ ਨੇ ਪੜ੍ਹਿਆ। ਤੁਹਾਡੇ ਵਿਰੋਧੀ ਇਤਿਹਾਸ ਨੂੰ ਬੜੀ ਨੀਤ ਨਾਲ ਪੜ੍ਹਦੇ ਨੇ, ਬੜਾ ਨੇੜੇ ਹੋ ਕੇ ਪੜ੍ਹਦੇ। ਇਸ ਲਈ ਵਿਚਾਰੋ ਫੈਸਲਿਆਂ ਦੀ ਘੜੀ ਹੈ ਤੇ ਲੀਕਾਂ ਖਿੱਚ ਕੇ ਫੈਸਲੇ ਹੁੰਦੇ ਨੇ। ਸਾਂਝਾ ਬੰਦਾ ਬੜਾ ਖਤਰਨਾਕ ਹੁੰਦਾ। ਜਿਹੜੇ ਕਈ ਬੰਦੇ ਨਾ ਕਹਿੰਦੇ ਕਿਸੇ ਥਾਂ ਤੇ ਪੰਚਾਇਤ ਹੋਣੀ ਸੀ, ਕਈ ਪੰਚਾਇਤਾਂ ਤੇ ਹੁੰਦੀਆਂ ਨਾ ਸਟੈਂਡ ਵਾਲੀਆਂ, ਤੇ ਕਈ ਪੰਚਾਇਤਾਂ ਏਦਾਂ ਦੀਆਂ ਹੁੰਦੀਆਂ ਨਾ ਵੀ ਜਿਹੜਾ ਮਰਜ਼ੀ ਫੈਸਲਾ ਕਰਾ ਸਕਦਾ ਉਹਨਾਂ। ਤੇ ਸਾਡੀਆਂ ਪੰਚਾਇਤਾਂ ਏਦਾਂ ਦੀਆਂ ਸੀ ਵੀ ਸਟੈਂਡ ਸੀ ਸਾਡਾ। ਜਦੋਂ ਹਰੀ ਸਿੰਘ ਨਲੂਆ, ਅਕਾਲੀ ਫੁੱਲਾ ਸਿੰਘ, ਸ਼ੇਰੇ ਪੰਜਾਬ ਮਹਾਰਾਜਾ ਰਣਜੀਤ ਸਿੰਘ ਦੇ ਦਰਬਾਰ ਚ ਆਉਂਦਾ ਸੀ ਤੇ ਮਹਾਰਾਜਾ ਰਣਜੀਤ ਸਿੰਘ ਉੱਠ ਕੇ ਸਤਿਕਾਰ ਕਰਦਾ ਸੀ ਉਹਦਾ, ਤੇ ਕਈ ਵੱਡੇ ਵੱਡੇ ਅੰਗਰੇਜ਼ ਆਫੀਸਰ ਪੁੱਛਦੇ ਸੀ ਵੀ ਇਹ ਅਕਾਲੀ ਫੁੱਲਾ ਸਿੰਘ ਦੇ ਆਉਣ ਤੇ ਤੂੰ ਕਿਉਂ ਇੰਨਾ ਛੇਤੀ ਉੱਠ ਜਾਂਦਾ। ਕਹਿੰਦਾ ਮੈਂ ਸੰਸਾਰ ਭਰ ਦੀ ਸਿਸਟਮ ਨਾਲ ਚੱਲਦਾ, ਇਹ ਨਿਰੰਕਾਰ ਦੇ ਸਿਸਟਮ ਨਾਲ ਚੱਲਦਾ, ਇਹਦੇ ਸਾਹਮਣੇ ਮੈਨੂੰ ਉੱਠ ਕੇ ਖਲੋਣਾ ਹੀ ਨਹੀਂ। ਐਸੇ ਸੀ ਤੁਹਾਡੇ ਕਦੀ ਪ੍ਰਾਪਤ ਬੰਦੇ। ਹੁਣ ਉਹਨਾਂ ਵੇਲਿਆਂ ਜਿਹੜੇ ਜਿਹੜੇ ਇਸ ਤਰ੍ਹਾਂ ਦੇ ਬੰਦੇ ਸਨ ਉਹਨਾਂ ਨੇ ਬੜੀਆਂ ਸਟਰੋਂਗ ਪਾਵਰ ਵਾਲੀਆਂ ਚੀਜ਼ਾਂ ਪੈਦਾ ਕੀਤੀਆਂ। ਮਹਾਰਾਜਾ ਰਣਜੀਤ ਸਿੰਘ ਨੇ ਗਲਤੀ ਕੀਤੀ ਤੇ ਕੋਰੜੇ ਲਾਉਣ ਦੀ ਸਜ਼ਾ ਦਿੱਤੀ ਉਹਨੇ। ਗੁਰੂ ਗ੍ਰੰਥ ਸਾਹਿਬ ਜੀ ਦੀ ਬੇਅਦਬੀ ਹੋਈ, ਸਾਡੇ ਜਥੇਦਾਰਾਂ ਦੇ ਮੂੰਹ ਇੱਕ ਸ਼ਬਦ ਨਹੀਂ ਨਿਕਲਿਆ ਵੀ ਪੰਜਾਬ 'ਚ ਮਾੜਾ ਹੋਇਆ, ਤੇ ਜੇ ਹਾਰ ਗਏ ਨਾ ਉਹ ਤੇ ਬੜੀ ਤਕਲੀਫ ਹੋਈ ਸਾਡੇ ਜਥੇਦਾਰਾਂ ਨੂੰ। ਸਟੇਟਮੈਂਟਾਂ ਦੇਣ ਬਹਿ ਕੇ ਪੰਥ ਹਾਰ ਗਿਆ, ਹੱਦ ਹੋ ਗਈ। ਇਹ ਪੰਥ ਨੇ ਬਸ ਮੇਰਾ ਕਿਸੇ ਨਿੱਜੀ ਬੰਦੇ ਨਾਲ ਕੋਈ ਰਿਸ਼ਤਾ ਨਹੀਂ, ਨਾ ਮੇਰਾ ਨਿੱਜੀ ਕਿਸੇ ਨਾਲ ਵਿਰੋਧ ਹੈ, ਪਰ ਹੱਦ ਹੋ ਗਈ, ਤੁਸੀਂ ਘੱਟੋ ਘੱਟ ਨਿਊਟਰਲ ਹੀ ਰਹਿ ਲਓ। ਪਰ ਰਹੋਗੇ ਕਿੱਦਾਂ, ਤੁਹਾਨੂੰ ਨਿਊਟਰਲ ਛੱਡਿਆ ਹੀ ਨਹੀਂ ਅਗਲਿਆਂ ਨੇ, ਤੁਹਾਨੂੰ ਆਪਣੇ ਆਪਣੇ ਕਲਾਵੇ ਚ ਲੈ ਲਿਆ। ਤੇ ਪੰਛੀ ਦਾ ਪਿੰਜਰੇ ਚ ਵੜ ਜਾਣਾ ਖਤਰਾ ਨਹੀਂ ਹੁੰਦਾ, ਪੰਛੀ ਦੀ ਸੋਚ ਵਿੱਚ ਪਿੰਜਰੇ ਦਾ ਪੈ ਜਾਣਾ ਖਤਰਾ ਹੁੰਦਾ ਹੈ। ਪਿੰਜਰਿਆਂ ਚ ਪੈ ਕੇ ਪੰਛੀ ਨਹੀਂ ਮਰਦੇ, ਸੋਚ ਵਿੱਚ ਪਿੰਜਰਾ ਪੈ ਜਾਏ ਤੇ ਪੰਛੀ ਮਰਦੇ ਨੇ। ਅਸੀਂ ਉੱਚੀਆਂ ਉਡਾਰੀਆਂ ਉੱਡਣ ਵਾਲੇ ਪੰਛੀ ਸ਼ਾਂ, ਸਾਡੀ ਸੋਚ ਵਿੱਚ ਅਗਲਿਆਂ ਨੇ ਗੁਲਾਮੀ ਦੇ ਪਿੰਜਰੇ ਪਾ ਦਿੱਤੇ ਤੇ ਅਸੀਂ ਗੁਲਾਮ ਹਾਂ ਬੜੀ ਬੁਰੀ ਤਰ੍ਹਾਂ ਨਾਲ। ਤੁਸੀਂ ਗੱਲ ਕਹਿਣ ਦੀ ਸਮਰੱਥਾ ਨਹੀਂ ਰੱਖਦੇ। ਸਾਡੇ ਕੋਲ ਅਕਾਲ ਤਖ਼ਤ ਦੀ ਰਹਿਤ ਮਰਿਆ ਹੈ, ਫ੍ਰੀ ਸ਼ਕਤੀ ਹੈ, ਇੱਥੇ ਵੀ ਮਿਲ ਜਾਣੀ ਹੈ, ਨਹੀਂ ਮਿਲਣੀ। ਜਿਹੜੇ ਵੀਰ ਪ੍ਰਵਾਧ ਕਰਦੇ ਨੇ ਮੈਂ ਬੇਨਤੀ ਕਰਾਂਗਾ, ਅਗਲੀ ਵਾਰ ਸਾਡਾ ਚੱਕਰ ਲੱਗਾ ਸੀ ਮਰਿਆਦਾ, ਆਪਣੇ ਘਰ ਬਹਿ ਕੇ ਮਰਿਆਦਾ ਪੜ੍ਹ ਕੇ ਤਾਂ ਵੇਖੋ ਬੱਚੇ ਦੇ ਜਨਮ ਵੇਲੇ ਕੀ ਕਰਨਾ। ਗੁਰੂ ਦੀ ਹਜ਼ੂਰੀ ਚ ਕੀਰਤਨ ਕਿਹਦਾ ਹੋਣਾ ਚਾਹੀਦਾ, ਅਕਾਲ ਤਖ਼ਤ ਦੀ ਰਹਿਤ ਮਰਿਆਦਾ ਪੰਥ ਦੀ ਚੋਕੇ ਦਾ ਵੇਖੋ, ਨਾਰੇ ਮਾਰੀ ਜਾਂਦੇ ਹੋ ਅਕਾਲ ਤਖ਼ਤ ਮਹਾਨ ਹੈ, ਮੰਨਦੇ ਤੁਸੀਂ ਅਕਾਲ ਤਖ਼ਤ ਦੀ ਇੱਕ ਵੀ ਨਹੀਂ। ਨਾ ਮੇਰੇ ਤੋਂ ਪੁੱਛੋ, ਨਾ ਤੁਹਾਡੇ ਤੋਂ ਕੋਈ ਪੁੱਛੇ, ਨਾ ਭਾਈ ਗੁਰਵੀਰ ਸਿੰਘ ਹੋਣਾ ਤੋਂ ਪੁੱਛੇ, ਨਾ ਇੱਥੋਂ ਦੇ ਪ੍ਰਬੰਧ ਕਰਨ ਵਾਲਿਆਂ ਤੋਂ ਕੋਈ ਪੁੱਛੇ। ਪੁੱਛੋ ਅਕਾਲ ਤਖ਼ਤ ਦੀ ਰਹਿਤ ਮਰਿਆਦਾ ਚ ਗੁਰੂ ਦੀ ਹਜ਼ੂਰੀ ਚ ਕੀ ਕਰਨਾ ਤੇ ਕੀ ਨਹੀਂ ਕਰਨਾ। ਅੱਜ ਅਗਲਿਆਂ ਨੇ ਕੈਲੰਡਰ ਕਤਲ ਕੀਤਾ ਤੇ ਅਗਲੀ ਤਿਆਰੀ ਅਗਲਿਆਂ ਦੀ ਇਹ ਵੀ ਹੈ, ਧਿਆਨ ਨਾਲ ਸਮਝਿਓ। ਇੱਕ ਬੇਨਤੀ ਹੋਰ ਤੁਹਾਡੇ ਚਰਨਾਂ ਚ ਕਰਦੇ ਹਾਂ। ਤੀਰਥ ਰਾਮ ਦੰਡੀ ਸੰਨਿਆਸੀ ਦੀ ਪੁਸਤਕ ਛਪਦੀ ਸੀ ਸ਼੍ਰੋਮਣੀ ਕਮੇਟੀ ਵੱਲੋਂ, ਸਰਵੋਤਮ ਧਰਮ ਤੇ ਸਰਵੋਤਮ ਗ੍ਰੰਥ ਗੁਰੂ ਗ੍ਰੰਥ ਸਾਹਿਬ ਜੀ ਸ਼੍ਰੋਮਣੀ ਕਮੇਟੀ ਵੱਲੋਂ ਕਿਤਾਬ ਛਾਪੀ ਸੀ। ਪਿਛਲੇ 7 ਸਾਲਾਂ ਤੋਂ ਸ਼੍ਰੋਮਣੀ ਕਮੇਟੀ ਨੇ ਉਹ ਕਿਤਾਬ ਛਾਪਣੀ ਬੰਦ ਕਰ ਦਿੱਤੀ ਹੈ, ਕਿਉਂਕਿ ਉਹਦੇ 'ਚ ਲਿਖਿਆ ਸੀ ਗੁਰੂ ਗ੍ਰੰਥ ਸਾਹਿਬ ਪਾਤਸ਼ਾਹ ਵਰਗਾ ਦੁਨੀਆਂ 'ਚ ਕੋਈ ਗ੍ਰੰਥ ਨਹੀਂ।
समझे ध्यान जा के तो रुक रहे असि सफर के तौर कर रहे जेड़ी किताब च यह लिखे है कि सिख धाड़वी सन वह कालजा यूनिवर्सिटिया तक पहुंचा दी जेड़ी किताब च यह लिखे है कि गुरु ग्रंथ साहब पातशाह वर्गा दुनिया च ग्रंथ कोई नहीं छापड़ पाबंदी ला दी एदा मतलब है गोलख तुहाडी है मर्जी किसे होर दी है हुण तुहाडी नहीं रही एहो ही हुंदा है किसे दे इरादियां नूं बदल देना अगले अगले दी शक्ति ये है ना तुहाडे च बह के अगलियां दे इरादे बदलदे तुहाडे सिक्खी औखी है कि सौखी है उच्ची बोल के दस्सिओ मैनूं औखी है कि सौखी है ना गलत हो सिक्खी वर्गी दुनिया ते कोई सौखी चीज नहीं की औखा सिक्खी दा ਤੁਸੀਂ ਸਿੱਖ ਦੀ ਮੁੱਢਲੀ ਡੈਫੀਨੇਸ਼ਨ ਪੜ੍ਹ ਕੇ ਵੇਖੋ ਤੁਹਾਡੇ ਘਰੋਂ ਬਿਮਾਰੀਆਂ ਖੰਭ ਲਾ ਕੇ ਉੱਡ ਜਾਣਗੀਆਂ ਤੁਹਾਡੇ ਤੇ ਕਰਦੇ ਨਹੀਂ ਚੜਨਗੇ ਔਰ ਅਗਲਿਆਂ ਨੇ ਕਹਿ ਕਹਿ ਕੇ ਸਿੱਖੀ ਔਖੀ ਇਹਨਾਂ ਸਿੱਖੀ ਤੋਂ ਦੂਰ ਕਰਦਾ ਤਾਂ ਕਿ ਜਿਹੜੇ ਸਿੱਖ ਸਨ ਉਹ ਦੂਰ ਚਲੇ ਜਾਣ ਅਸੀਂ ਆਪਣੀ ਮਨ ਮਰਜ਼ੀ ਦੀ ਸਿੱਖੀ ਲੋਕਾਂ 'ਚ ਪਾ ਸਕੀਏ ਨਹੀਂ ਸਿੱਖੀ ਔਖੀ ਨਸ਼ਾ ਕਰਨਾ ਔਖਾ ਹੈ ਨਸ਼ਾ ਛੱਡਣਾ ਔਖਾ ਹੈ ਨਸ਼ੇ ਤੋਂ ਬਿਨਾਂ ਰਹਿਣਾ ਔਖਾ ਨਹੀਂ ਹੈ ਤੇ ਸਿੱਖੀ ਵੀ ਕਹਿੰਦੀ ਹੈ ਸਿੱਖ ਨਸ਼ਾ ਨਹੀਂ ਕਰੇਗਾ ਤੇ ਕੱਲਾ ਸਿੱਖ ਹੀ ਨਹੀਂ ਪੂਰੀ ਦੁਨੀਆ ਅੱਜ ਨਸ਼ੇ ਤੋਂ ਰਹਿਤ ਰਹਿਣੀ ਚਾਹੀਦੀ ਹੈ ਬੰਦੇ ਨੂੰ ਗੁੱਸਾ ਘੱਟ ਤੋਂ ਘੱਟ ਆਉਣਾ ਚਾਹੀਦਾ ਸਾਨੂੰ ਗੁੱਸਾ ਬੋਲੋ ਜੀ ਘੱਟ ਤੋਂ ਤੇ ਸਾਨੂੰ ਬਹੁਤ ਆਉਂਦਾ ਅਸੀਂ ਕਹਿੰਦਾ ਕਈ ਵਾਰ ਗੁਰੂ ਗ੍ਰੰਥ ਸਾਹਿਬ ਦਾ ਪ੍ਰਕਾਸ਼ ਵੀ ਨਹੀਂ ਮਿਲਦੇ ਕਈ ਵਾਰ ਤਾਂ ਅਸੀਂ ਇੰਨੇ ਕਲਪ ਜਾਂਦੇ ਹਾਂ ਨਾ ਇੰਨਾ ਸਾਡਾ ਅਸੀਂ ਹਾਈਪਰ ਹੋ ਜਾਂਦੇ ਹਾਂ ਅਸੀਂ ਪ੍ਰਕਾਸ਼ ਵੀ ਭੁੱਲ ਜਾਂਦੇ ਜੇ ਘੱਟੋ ਘੱਟ ਇੰਨਾ ਹੀ ਚੇਤਾ ਰੱਖਦੇ ਨਾ ਵੀ ਪ੍ਰਕਾਸ਼ ਹੈ ਤੇ ਪੂਰੀ ਦੁਨੀਆ ਚ ਗੁਰਦੁਆਰਿਆਂ ਦੇ ਵਿੱਚ ਲੜਾਈਆਂ ਤੇ ਬੰਦ ਹੋ ਜਾਂਦੀਆਂ ਨਾ ਬਾਹਰ ਆਪਾਂ ਫਿਰ ਗੱਲ ਕਰਾਂਗੇ ਘੱਟੋ ਘੱਟ ਬਾਹਰ ਵੀ ਫਿਰ ਆਪਾਂ ਗੱਲ ਕਰਾਂਗੇ ਇੱਥੇ ਤੇ ਨਾ ਹੋਣ ਨਾਲੇ ਡਰਿਆ ਨਾ ਕਰੋ ਘਬਰਾਇਆ ਨਾ ਕਰੋ ਕੂੜਨ ਖੁੱਟੇ ਨਾਨਕਾ ਔੜਕ ਸੱਚ ਰਹੀ ਸੱਚ ਸੌ ਬਹਾਨੇ ਘੜ ਲੈ ਉਹਨੇ ਸੱਚ ਰਹਿਣਾ ਝੂਠ ਹਜ਼ਾਰਾਂ ਨਵੀਆਂ ਪਰਤਾਂ ਚਾੜ ਕੇ ਆ ਜਾਏ ਉਹਨੇ ਝੂਠ ਹੀ ਰਹਿਣਾ ਝੂਠ ਨੇ ਸੱਚ ਨਹੀਂ ਹੋਣਾ ਤੇ ਸੱਚ ਨੂੰ ਕੋਈ ਝੂਠ ਨਹੀਂ ਬਣਾ ਸਕਦਾ ਇਹ ਠੀਕ ਹੈ ਕਿਸੇ ਕੋਲ ਤਾਕਤ ਹੋਏਗੀ ਕਿਸੇ ਕੋਲ ਪਾਵਰ ਹੋਏਗੀ ਕੋਈ ਬੰਦਾ ਝੂਠ ਨੂੰ ਬੰਨ ਦੇਗਾ ਤੇ ਉਹ ਚਾਰ ਪੰਜ ਦਿਨ ਚਮਕ ਨਾਲ ਲੋਕਾਂ ਚ ਆ ਸਕਦਾ ਹੈ ਪਰ ਬਾਬੇ ਨੇ ਕਿਹਾ ਔੜਕ ਸੱਚ ਹੀ ਰਹਿਣਾ ਹੁੰਦਾ ਹੈ ਅਖੀਰ ਸੱਚ ਨਹੀਂ ਆਉਣਾ ਤੇ ਇਹ ਸਪਸ਼ਟ ਹੋਣਾ ਹੀ ਹੁੰਦਾ ਹੈ ਮਹਾਰਾਜ ਸੱਚੇ ਪਾਤਸ਼ਾਹ ਜੀ ਦੀ ਬਾਣੀ ਨੂੰ ਬੜੇ ਧਿਆਨ ਸਿੱਖੀ ਔਖੀ ਨਹੀਂ ਹੈ ਕਈ ਬੰਦੇ ਕਹਿਣਗੇ ਗੁਰਮਤ ਤੇ ਪਹਿਰਾ ਦੇਣਾ ਬਹੁਤ ਔਖਾ ਨਾ ਗੁਰਮਤ ਤੇ ਪਹਿਰਾ ਦੇਣਾ ਨਹੀਂ ਔਖਾ ਇਹਦਾ ਮਤਲਬ ਹੈ ਤੁਸੀਂ ਮਨਮਤ ਚ ਧਾਸੀ ਇੰਨੇ ਗਏ ਹੋ ਕਿ ਤੁਹਾਨੂੰ ਗੁਰਮਤ ਲੱਗਦੀ ਬਹੁਤ ਔਖੀ ਹੈ ਕਿੰਨੀ ਔਖੀ ਹੈ ਗੁਰਮਤ ਇਹ ਠੀਕ ਹੈ ਗੁਰਮਤ ਦੇ ਰਾਹ ਤੇ ਚੱਲਦਿਆਂ ਸਾਨੂੰ ਮੁਸ਼ਕਲਾਂ ਆਉਂਦੀਆਂ ਨੇ ਪਰ ਸਾਡੀ ਤਿਆਰੀ ਗੁਰੂ ਸਾਹਿਬਾਨ ਨੇ ਏਡੀ ਕਮਾਲ ਦੀ ਕਰਾਈ ਹੈ ਨਾ ਕਿੰਨੀਆਂ ਮੁਸ਼ਕਲਾਂ ਆਉਣਗੀਆਂ ਸਾਨੂੰ ਵੱਧ ਤੋਂ ਵੱਧ ਕੀ ਮੁਸ਼ਕਲ ਆਏਗੀ ਗੁਰੂ ਸਾਹਿਬ ਨੇ ਤਾਂ ਇੰਨੀ ਤਿਆਰੀ ਕਰਾਈ ਸਾਡੀ ਇੰਨੀ ਤਿਆਰੀ ਕਰਾਈ ਹੈ ਵੀ ਜੇ ਸਾਡੇ ਸਿਰ ਤੇ ਕੋਈ ਆਲਾ ਵੀ ਰੱਖ ਦੇ ਨਾ ਤੇ ਆਰੇ ਨਾਲ ਸਾਨੂੰ ਤੁਫਾੜ ਵੀ ਕਰ ਰਿਹਾ ਹੋਵੇ ਤੇ ਅਸੀਂ ਉਸ ਵੇਲੇ ਵੀ ਕਹਿ ਰਹੇ ਹੁੰਦੇ ਹਾਂ ਵੀ ਨਹੀਂ ਆਰੇ ਨਾਲ ਤੁਫਾੜ ਹੋ ਰਹੇ ਹਾਂ ਪਰ ਸਿੱਖੀ ਫਿਰ ਵੀ ਬੜੀ ਸੁੱਖੀ ਹੈ ਕੀ ਹੁੰਦਾ ਪਰ ਇਹ ਕਿਰਦਾਰ ਘੜਨ ਨਾਲ ਬਣਦੀ ਹੈ ਗੱਲ ਇਹਦੇ ਨਾਲ ਤੁਹਾਨੂੰ ਇਹ ਇਸ ਗੱਲ ਤੇ ਨਿਸ਼ਚਾ ਕਰਨਾ ਪੈਂਦਾ ਸੇਵਾ ਕਰਤ ਹੋਏ ਨਿਹਕਾਮੀ ਤਿਸ ਕੋ ਹੋਤ ਬਰਾਬਰ ਸਵਾਮੀ ਤੁਹਾਨੂੰ ਇਹ ਤੇ ਪਹਿਰਾ ਦੇਣਾ ਪੈਂਦਾ ਹਮਰਾ ਝਗੜਾ ਰਹਾ ਨਾ ਕੋ ਪੰਡਤ ਮੁੱਲਾ ਛਾੜੇ ਦੋ ਪੰਡਤ ਮੁੱਲਾ ਜੋ ਲਿਖਦੀ ਆ ਛੱਡ ਚਲੇ ਹਮ ਕਸ਼ਿਉ ਨਾ ਲੀਆ ਤੇ ਜਿਹੜੇ ਇਹ ਸ਼ਬਦ ਨਹੀਂ ਪੜੇ ਜਾਣਗੇ ਇਹਨਾਂ ਸ਼ਬਦਾਂ ਨੂੰ ਨਹੀਂ ਗੌਰ ਨਾਲ ਵੇਖਿਆ ਜਾਏਗਾ ਇਸ ਕਰਕੇ ਬੰਦਾ ਸਿਰ ਤੇ ਪੱਗ ਬੰਨ ਕੇ ਸਵੇਰੇ ਸਵੇਰ ਅਖਬਾਰ ਦਾ ਰਾਸ਼ੀਆਂ ਵਾਲਾ ਪੇਜ ਪਹਿਲਾਂ ਫਰੋਲਦਾ ਤੇ ਅੱਜ ਦੀ ਰਾਸ਼ੀ ਕਿਵੇਂ ਹੈ ਬੜਾ ਨਾਲੇ ਕਹਿੰਦੇ ਹੋ ਪੰਡਤ ਮੁੱਲਾ ਜੋ ਲਿਖਦੀ ਆ ਛਾੜ ਚਲੇ ਹਮ ਕਸ਼ਿਉ ਨਾ ਲੀਆ ਤੂੰ ਰਹਦਾ ਹੀ ਨਹੀਂ ਉਸ ਗੱਲ ਨਾਲ ਨਾਲੇ
किस्मतां ते विश्वास ओ रखदे ने जिन्हां नूं अपनी किस्मत घड़नी नहीं आउंदी। सिख गुरु नानक दा किस्मत घड़नी जाणदा है, किस्मत ते भरोसा नहीं रखदा। भारत दा शुभराम क्यों होया? इह कहिंदे सी साडे कर्मां च इह कुछ लिखिआ है, ते अज 90% सिख वी कहिण लग पए ने साडे कर्मां च इह ने। क्यों भई, किहड़ी परिभाषा पढ़ ली तुसीं सिक्खी दी? बाणी च ते लिखे जिन्नी नाम त्याया संगत डाल नानक ते मुख उजड़े केती छुट्टी। जिन्नी नाम त्याया जिन्ना ने गुरु का नाम त्याया उन्हें तो स्ट्रगल की मशक्कत घालना घाली फिर जो होया वेखी जाएगी। चेत महीने का अज तुसी आरंभता का दिन मना रहे हो, तो बाणी ने उन्होंने जो बाणी च लिखिया तो महाराज तो पुछया, लिखण तो पहला एक भूमिका लिखी बाणी च। बारह माह बाणी के अंदर दो बारह माह ने तो खाली राग के एक बारह माह जिहड़ा असीं रूटीन च पढ़ते हो माझ राग च गुरु अर्जन साहब जी का की कहते ने महाराज, किरत करम के विछड़े कर कृपा मिलो राम। असी अपने कम्मा करके विछड़े ना के रब ने सानू विछोड़े। किरत करम के विछड़े कर कृपा मिलो राम, तेन दुदै ते बाहरी किते नया वै कामा। ऐ लिख फिर महाराज ने लिखा, चेत गोविंद आराधी है होवे आनंद कणा, चेत रब नाल जुड़ के मनाया जाए। गोविंद आराधी है, गोविंद नू आराधी है, चेत अपने सोना हो जाना है। महाराज कहते आनंद कणा, महाराज किवें आएगा आनंद भला? अगली गल सुने ध्यान नाल, असीं नहीं सुनदे। असी संगरांद आले दिन गुरुद्वारे आने गोलक च पैसे पाने, भाई साहब जो कहते हैं ना चेत गोविंद अहिची सारी कहते वाह सच्चे पातशाह चेत अगे भाई साहब की पढ़ रहे ना भुल ही जाने। असि अपने ही अलग लापन लग पे महाराज सच्चे पातशाह बड़ी कृपा हुई चेत का महीना चढ़िया मेहर करी, महाराज मेहर कर रहे थे सुन लग गए ध्यान दे। महाराज की कहते ने, चेत गोविंद आराधी है होवे आनंद कणा, संत जना मिल पाई है रसना नाम पणा, संगत विच बह के गुरु दे प्यारियां दे कोलों गुरु दी संगत विचों मैं अज एक गल सिख आया, मैं अपनी रसना ते रब दी गल रखनी है हमेशा। हुण वेख लैणे किन्ने क रखदे ने अपनी रसना ते रब दी गल। कल दा सूरज चढ़ना है रसना ने फिर अपने अपने सवाल लैणे ने। आई कहा ना ए रसना अनरस राज रही, तेरी प्यास ना जाए, प्यास ना जाए, होरत किता है जितर हर रस पल्ले ना पाए। तू ते हरी दा रस पल्ले ही नहीं भर गई। तुसी पुछ के वेखो बंदियां नूं फलानी चीज दा स्वाद, फलानी दा स्वाद, फलानी दा स्वाद रोज शाम नूं कहिंदे आ बनाओ फिर दा स्वाद बड़ा होगा। किन्ने रोज घर बह के कहिंदे ने जमजी दा स्वाद बड़ा आया, सोदर दा स्वाद बड़ा आया, कदी कहिंदा कोई स्वाद आया? फलाने दे ब्याह गए बल्ले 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 स्वाद आ गया, कादा कादा स्वाद लैण गए सी ब्याह? की स्वाद लेके मुड़े हो? स्वाद दा टेस्ट बदल गया फिर साडा। ते जदो तुसी स्वाद लैण होर लग पए ते फिर तुहानू स्वाद गुरु दे कोई देवे क्यों? बाबे ने कहा बिन गाहक गुण वेचिया है, जे गाहक तो बिना ही गुण वेचिया जाए वेखो तुहाडी लोड़ होवे फिर ते तुसी गन्ने लै लैणे हो 100 रुपये किलो भी, जे लोड़ ना होवे ए डिपेंड करदा तुहाडी रिक्वायरमेंट।
ਤੁਸੀਂ ਲੋੜ ਨਹੀਂ ਪੈਦਾ ਕਰ ਸਕਦੇ ਤੇ ਸਿੱਖ ਨੇ ਬਾਬੇ ਨਾਨਕ ਜੀ ਦੀ ਵਿਚਾਰਧਾਰਾ ਨੇ ਲੋੜ ਪੈਦਾ ਕੀਤੀ ਜਿੱਦਣ ਤੁਹਾਨੂੰ ਲੱਗਾ ਨਾ ਵੀ ਲੋੜ ਹੈ ਸਾਡੇ ਕੈਲੰਡਰ ਦੀ ਉਦਣ ਰਾਤ ਨੂੰ ਨੀਂਦ ਨਹੀਂ ਆਏਗੀ ਤੁਹਾਨੂੰ ਜਿੰਨਾ ਤੁਹਾਨੂੰ ਲੱਗਿਆ ਲੋੜ ਹੈ ਵੀ ਚਾਹੀਦਾ ਸਾਡਾ ਕੈਲੰਡਰ ਨਹੀਂ ਹੋਏਗਾ ਸਾਡੀ ਵੱਖਰੀ ਆਈਡੈਂਟੀ ਖਤਰੇ ਵਿੱਚ ਪੈ ਜਾਏਗੀ ਉਦਣ ਤੁਹਾਡੀ ਰਾਤ ਦੀ ਨੀਂਦ ਉੱਡੇਗੀ ਅਜੇ ਤੁਹਾਨੂੰ ਲੋੜ ਨਹੀਂ ਲੱਗਦੀ ਅਜੇ ਤੁਹਾਨੂੰ ਲੱਗਦਾ ਤੁਸੀਂ ਤਾਂ ਲੋੜ ਹੋਵੇ ਫਿਰ ਤਾਂ ਤਸ਼ੱਦਦ ਕਰਨ ਲੱਗਿਆ ਵੀ ਤੁਸੀਂ ਵੀ ਸੋਚ ਲਓ ਸਕੂਲੇ ਬੱਚਾ ਕਿੰਨੇ ਕੁ ਸਾਲਾਂ ਦਾ ਪਾ ਦਿੰਦੇ ਆ ਬੋਲੋ ਉੱਚੀ ਮਾੜਾ ਜੀ ਕਿੰਨੇ ਕੁ ਸਾਲਾਂ ਦਾ ਬੱਚਾ ਸਕੂਲੇ ਪਾ ਦਿੰਦੇ ਆ ਤਿੰਨ ਸਾਲਾਂ ਦਾ ਬੋਲਦੇ ਉੱਚੀ ਕੋਈ ਨੀ ਤਿੰਨ ਦਾ ਸਾਢੇ ਤਿੰਨ ਦਾ ਢਾਈ ਦਾ ਕਈ ਤੇ ਦੋ ਦਾ ਵੀ ਪਾ ਦਿੰਦੇ ਕਿਉਂ ਲੋੜ ਹੈ ਜੇ ਨਾ ਸਕੂਲੇ ਪਾਇਆ ਪੜ੍ਹਾਈ ਚ ਪਛੜ ਗਿਆ ਤੇ ਸਮਾਜ ਦਾ ਹਾਣੀ ਨਹੀਂ ਹੋ ਸਕੇਗਾ ਉਹ ਸਾਡੀਆਂ ਲੋੜਾਂ ਬੁਢੇਪੇ ਦੀਆਂ ਪੂਰੀਆਂ ਨਹੀਂ ਕਰ ਸਕੇਗਾ ਲੋੜ ਕਰਕੇ ਤਾਂ ਤੁਸੀਂ ਦੋ ਸਾਲ ਦੇ ਬੱਚੇ ਨੂੰ ਸਵੇਰੇ ਚਾਰ ਪੰਜ ਵਜੇ ਛੇ ਵਜੇ ਉੱਠ ਕੇ ਵਾਸ਼ਰੂਮ ਚ ਖੜ ਕੇ ਉਹਦਾ ਇਸ਼ਨਾਨ ਕਰਾ ਕੇ ਉਹਨੂੰ ਬੱਸ ਤੇ ਕਹਿੰਦਾ ਲੈ ਕੇ ਖਲੋ ਜਾਂਦੇ ਹੋ ਵੀ ਬੱਸ ਆਉਣ ਵਾਲੀ ਕਿਉਂਕਿ ਰਿਟਾਇਰਮੈਂਟ ਹੈ ਤੁਹਾਡੀ ਲੋੜ ਹੈ ਜਿੰਨਾ ਮਰਜ਼ੀ ਮਾਂ ਬੱਚੇ ਨੂੰ ਲਾਡ ਕਰਦੀ ਹੋਵੇ ਰੋਵੇ ਬੱਚਾ ਬਿਲਕੁਲ ਛੋਟੇ ਛੋਟੇ ਬੱਚੇ ਉਹਨਾਂ ਨੂੰ ਸਕੂਲੇ ਜਾਣ ਨੂੰ ਜੀ ਨਹੀਂ ਕਰਦਾ ਮਾਂ ਦੇ ਕੱਪੜੇ ਫੜ ਲੈਂਦੇ ਲੱਤਾਂ ਨਾਲ ਚੰਬੜ ਜਾਂਦੇ ਮੰਮੀ ਮੈਂ ਨਹੀਂ ਜਾਣਾ ਸਕੂਲ ਕਹਿੰਦੀ ਪੁੱਤ ਜਾ ਹਾਲਾਂਕਿ ਮਾਂ ਦਾ ਦਿਲ ਥੋੜੀ ਕਰਦਾ ਰੋਂਦੇ ਬੱਚੇ ਨੂੰ ਤੋਰੇ ਤੇ ਕਿੰਨੀਆਂ ਮਾਵਾਂ ਨੇ ਜਿਹੜੀਆਂ ਬੱਚੇ ਰੋਂਦੇ ਕਰਾਉਂਦੇ ਗੁਰਦੁਆਰੇ ਵੀ ਲਿਆਉਂਦੀਆਂ ਨੇ ਫਿਰ ਉਹਨੂੰ ਮੂਲ ਮੰਤਰ ਵੀ ਸਮਝਾਓ ਤੇ ਜੇ ਕੋਈ ਮੇਰੇ ਵਰਗਾ ਕਹੇ ਗੁਰਦੁਆਰੇ ਲਿਆਓ ਕਹਿੰਦੇ ਅੱਜ ਕੱਲ੍ਹ ਲੋੜ ਨਹੀਂ ਮੈਂ ਇੱਕ ਵਿਆਹ 'ਚ ਗਿਆ ਲੁਧਿਆਣੇ ਇਹਦੇ ਭਾਈ ਸਾਹਿਬ ਦੀ ਅੱਜ ਕੱਲ੍ਹ ਬੱਚਿਆਂ ਨੂੰ ਸਿੱਖਿਆ ਦੇਣ ਦੀ ਲੋੜ ਨਹੀਂ ਹੈ ਨਾ ਮੈਨੂੰ ਕਿਹਾ ਮੈਂ ਦਿੰਦਾ ਹੀ ਨਹੀਂ ਸਿੱਖਿਆ ਮੈਂ ਕੀ ਮੈਨੂੰ ਕਿਹੜਾ ਕੋਈ ਸਿੱਖਿਆ ਦਾ ਮਾਂ ਜਿਹੜਾ ਹੈ ਤੁਹਾਡੇ ਬੱਚਿਆਂ ਨੂੰ ਜ਼ਰੂਰੀ ਦੇਣੀ ਹੈ ਨਹੀਂ ਕਮਾਉਣੀ ਨਾ ਦੋ ਮੈਨੂੰ ਤਾਂ ਸੱਦਿਆ ਮੈਂ ਤਾਂ ਆ ਗਿਆ ਪਰ ਜਿਹੜੇ ਕਹਿੰਦੇ ਹੋ ਨਾ ਅੱਜ ਕੱਲ੍ਹ ਸਿੱਖਿਆ ਦੀ ਲੋੜ ਨਹੀਂ ਇੰਨਾ ਕੁ ਮੈਨੂੰ ਜਵਾਬ ਦੇ ਦਿਓ ਵੀ ਤਲਾਕ ਦੀ ਰੇਸ਼ੋ ਅੱਜ ਵਧੀ ਹੈ ਕਿ ਅੱਜ ਤੋਂ 50 ਸਾਲ ਪਹਿਲਾਂ ਵਧੀ ਸੀ ਮੈਨੂੰ ਦੱਸੋ ਜਲੋਸ਼ ਅੱਜ ਵੱਧ ਹੁੰਦੇ ਨੇ ਕਿ 50 ਸਾਲ ਪਹਿਲਾਂ ਵੱਧ ਹੁੰਦੇ ਸੀ ਕਹਿੰਦੇ ਅੱਜ ਵੱਧ ਹੁੰਦੇ ਨੇ ਮੈਂ ਕਿਹਾ ਵੱਧ ਸਿੱਖਿਆ ਦੇਣ ਦੀ ਲੋੜ ਹੈ ਡਿਗਰੀਆਂ ਨਾਲ ਦੇ ਲੋਕ ਸਿਆਣੇ ਹੁੰਦੇ ਹੁੰਦੇ ਤੇ ਫਿਰ ਪਤਾ ਨਹੀਂ ਦੁਨੀਆ ਕਦੋਂ ਦੀ ਸਿਆਣੀ ਹੋ ਗਈ ਹੁੰਦੀ ਹੈ ਮੈਂ ਥੋੜੀ ਬਾਣੀ ਚ ਲਿਖਿਆ ਧਣੀ ਵਿਹੋਣਾ ਪਾਗ ਪਟੰਬਰ ਪਾਹੀ ਸਿੱਧੀ ਜਾਲੇ ਧਣੀ ਤੋਂ ਵਿਹੋਣਾ ਪਾਗ ਪਟੰਬਰ ਰੇਸ਼ਮੀ ਕੱਪੜਿਆਂ ਦੇ ਲਿਬਾਸ ਪਾਏ ਹੋਣ ਤੁਸੀਂ ਪਰ ਉਹ ਪੱਗ ਚ ਸੜਨ ਜੋਗੇ ਨੇ ਕਿਉਂਕਿ ਧੂੜੀ ਵਿੱਚ ਨਡੰਦੜੀ ਸੋਹਾ ਨਾਨਕ ਐ ਸ਼ਬ ਨਾਲੇ ਜੇ ਰੱਬ ਨਾਲ ਹੈ ਤੇਰੇ ਕੱਪੜਿਆਂ ਤੇ ਘੱਟਾ ਵੀ ਪ੍ਰਵਾਨ ਹੈ ਆਓ ਇਹਨਾਂ ਝਗੜਿਆਂ ਤੋਂ ਦੂਰ ਹੋਈ ਹੈ ਸਹਿਜ ਨਾਲ ਸਪੇਸ ਦੇ ਕੇ ਕਰ ਲੈਣ ਦੋ ਜੇ ਕੋਈ ਗੱਲ ਕਰਦਾ ਨਾ ਐਵੇਂ ਹੈਪਰ ਨਾ ਹੋਇਆ ਕਰੇ ਗੁੱਸੇ ਚ ਨਾ ਆਇਆ ਸੁਣ ਲਿਆ ਕਰੋ ਉਹਦੇ ਤੋਂ ਬਾਅਦ ਆਪਣੀ ਕਹਿਣ ਦੀ ਜ਼ਰੂਰਤ ਵੀ ਰੱਖਿਆ ਕਰੋ ਤੇ ਜ਼ਰੂਰਤ ਤਰੀਕੇ ਨਾਲ ਗੱਲ ਬੜੇ ਸੰਜੀਦਗੀ ਨਾਲ ਜਿੱਦਣ ਤੁਹਾਨੂੰ ਲੱਗਿਆ ਨਾਨਕ ਸ਼ਾਹੀ ਕੈਲੰਡਰ ਦੀ ਲੋੜ ਹੈ ਉਹਦੇ ਦੋ ਨੁਕਤੇ ਮੈਂ ਤੁਹਾਡੇ ਨਾਲ ਸਾਂਝੇ ਕੀਤੇ ਨੇ ਹੋਰ ਬਹੁਤ ਕੁਝ ਵਿਚਾਰਿਆ ਜਾ ਸਕਦਾ ਸਮਾਂ ਅਗਿਆ ਨਹੀਂ ਦਿੰਦਾ ਆਪਾਂ ਇਹਨਾਂ ਚੀਜ਼ਾਂ ਨੂੰ ਬਹਿ ਕੇ ਗੁਰੂ ਦੀ ਗੋਦ ਵਿੱਚ ਰਲ ਮਿਲ ਕੇ ਵਿਚਾਰੀਏ ਸੂਝਵਾਨ ਪਤਵੰਤ ਤੇ ਸੱਜਣ ਆਓ ਅੱਗੇ ਲੱਗੀਏ ਸਿਰ ਜੋੜੀਏ ਅੱਗੇ ਇਸ ਕਰਕੇ ਨਾ ਲੱਗੀਏ ਕਿ ਸਾਨੂੰ ਕੁਝ ਚਾਹੀਦਾ ਅੱਗੇ ਇਸ ਕਰਕੇ ਲੱਗੀਏ ਕਿ ਸਾਡੀ ਕੌਮ ਦੀ ਇਸ ਵੇਲੇ ਲੋੜ ਹੈ ਵਕਤ ਕੱਢਣ ਦਾ ਵੇਲਾ ਹੈ ਸਾਰਿਆਂ ਨੂੰ ਸੁਚੇਤ ਹੋਣਾ ਪੈਣਾ ਸਾਰਿਆਂ ਨੂੰ ਰਲ ਮਿਲ ਕੇ ਹੁਕਮਾਂ ਮਾਰਨਾ ਪੈਣਾ ਵੀਰ ਸੰਦੀਪ ਸਿੰਘ ਦੀਪ ਸਿੱਧੂ ਜਿਨ੍ਹਾਂ ਨੂੰ ਤੁਸੀਂ ਅੱਜ ਯਾਦ ਕਰ ਰਹੇ ਹੋ ਇੱਕ ਗੱਲ ਉਹ ਵਾਰ ਵਾਰ ਆਪਣੀ ਉਹਨਾਂ ਦੀਆਂ ਸਪੀਚਸ ਜਿਹੜੀਆਂ ਇੰਟਰਨੈਟ ਤੇ ਪਈਆਂ ਨੇ ਸੁਣੇ ਇੱਕ ਗੱਲ ਉਹਨੇ ਵਾਰ ਵਾਰ ਕਹੀ ਹੈ ਪੰਜਾਬੀਓ ਇਕੱਠੇ ਹੋ ਜਾਓ ਸਿੱਖੋ ਇਕੱਠੇ ਹੋ ਜਾਓ ਇੱਕੇ ਚਾ ਜਾਓ ਇੱਕ ਹੋ ਗਏ ਤੇ ਬਚੋਗੇ ਤੇ ਜੇ ਬੜੇ ਨਾਰੇ ਲੱਗੇ ਜਿੱਦਣ ਸੰਸਕਾਰ ਸੀ ਉਹ ਸਵੀਰਦਾ ਸੀ ਉੱਥੇ ਸਾਂ ਦੀਪ ਸਿੱਧੂ ਦੀ ਸੋਚ ਤੇ ਪਹਿਰਾ ਦੇਵਾਂਗੇ ਠੋਕ ਕੇ ਤੇ ਪਹਿਰਾ ਦੇਣ ਦਾ ਮਤਲਬ ਹੈ ਇੱਕ ਹੋਈਏ ਆਪਾਂ ਇੱਕ ਹੋਈਏ ਆਪਣੇ ਨੈਰੇਟਿਵ ਸੈੱਟ ਕਰੋ ਸਿੱਖ ਦੇ ਵਿਜ਼ਨ ਨੂੰ ਸਮਝਾਓ ਲੋਕਾਂ ਨੂੰ ਤੁਸੀਂ ਆਪਣਾ ਵਿਜ਼ਨ ਸਮਝਾਉਣ 'ਚ ਫੇਲੀਅਰ
ਅਸੀਂ ਆਪਣਾ ਵਿਜ਼ਨ ਹੀ ਨਹੀਂ ਰੱਖ ਪਾਏ ਲੋਕਾਂ ਦੇ ਸਾਹਮਣੇ। ਤੇ ਜਿਹੜਾ ਬੰਦਾ ਵਿਜ਼ਨ ਰੱਖਦਾ ਹੈ ਨਾ ਸਿੱਖੀ ਦਾ, ਉਸ ਵੇਲੇ ਫਿਰ ਜਦੋਂ ਮੈਂ ਆਪਣਾ ਵਿਜ਼ਨ ਰੱਖਿਆ ਹੁੰਦਾ ਤੇ ਕੋਈ ਸਿੱਖੀ ਦਾ ਵਿਜ਼ਨ ਰੱਖ ਦਿੰਦਾ ਤੇ ਮੇਰਾ ਕੱਦ ਬਹੁਤ ਛੋਟਾ ਹੋ ਜਾਂਦਾ। ਇਸ ਕਰਕੇ ਮੈਨੂੰ ਉਹ ਬੰਦਾ ਖਤਰਨਾਕ ਵੀ ਲੱਗਣ ਲੱਗ ਪੈਂਦਾ ਜਿਹੜਾ ਵੱਡਾ ਵਿਜ਼ਨ ਸਮਝਾ ਦਿੰਦਾ। ਸਾਡੀ ਕਮਿਊਨਿਟੀ ਦੀ, ਸਾਡੀ ਕਮਿਊਨਿਟੀ ਦੀ ਇੱਕ ਹੋਰ ਸਮੱਸਿਆ ਵੀ ਬਹੁਤ, ਅਸੀਂ ਅਸੀਂ ਮਾਤਾ ਨਹੀਂ ਹਾਂ ਸਾਡੇ ਚ। ਸਾਡੇ ਗੁਰੂ ਸਾਹਿਬਾਨਾਂ ਨੇ ਸਿਖਾਈ ਇਹ ਗੱਲ, ਭਾਈ ਲਹਿਣੇ ਨੂੰ ਉਸ ਜਗ੍ਹਾ ਤੇ ਬਿਠਾ ਕੇ ਸ੍ਰੀ ਚੰਦ ਨੂੰ ਦੱਸਿਆ ਵੀ ਤੂੰ ਨਹੀਂ ਕਾਬਲ ਇਸ ਦੇ। ਸ੍ਰੀ ਚੰਦ ਵੀ ਸਮਝਿਆ, ਭਾਵੇਂ ਉਹ ਸਮਝਿਆ ਗੁਰੂ ਹਰਗੋਬਿੰਦ ਪਾਤਸ਼ਾਹ ਦੇ ਵੇਲੇ ਆ ਕੇ, ਲੇਟ ਸਮਝਿਆ ਪਰ ਸਮਝਿਆ ਇਸ ਗੱਲ ਨੂੰ ਵੀ ਇਸ ਜਗ੍ਹਾ ਤੇ ਭਾਈ ਲਹਿਣਾ ਹੀ ਰਹਿ ਸਕਦਾ ਸੀ। ਵਕਤ ਨਹੀਂ, ਬੜੀਆਂ ਚੀਜ਼ਾਂ ਨੇ ਐਸੀਆਂ। ਸ਼ੇਰੇ ਪੰਜਾਬ ਮਹਾਰਾਜਾ ਰਣਜੀਤ ਸਿੰਘ ਨੇ ਇਹ ਗੱਲ ਵਕਤ ਸਿਰ ਸਮਝੀ ਹੁੰਦੀ ਵੀ ਅਸਲ ਚ ਸਿੱਖੀ ਦਾ ਕਿਰਦਾਰ ਕੀ ਹੁੰਦਾ ਤੇ ਸ਼ਾਇਦ ਡੋਗਰਿਆਂ ਦੇ ਕਹਿਣੇ ਵਿੱਚ ਉਹ ਨਾ ਆਉਂਦਾ, ਜੇ ਉਹ ਡੋਗਰਿਆਂ ਦੇ ਆਖੇ ਨਾ ਲੱਗਦਾ ਸਿੱਖਾਂ ਦੀ ਇਹ ਹਾਲਤ ਨਾ ਹੁੰਦੀ। ਪਰ ਅਸੀਂ ਹਮੇਸ਼ਾ ਬਹੁਤ ਬਾਅਦ ਸਿੱਖ ਰਾਜ ਕਿਵੇਂ ਗਿਆ, ਸੁਣ ਸਿੰਘ ਸੀਤਲ ਦੀ ਪੁਸਤਕ ਹੈ, ਹਰ ਪੰਜਾਬੀ ਦੇ ਘਰ ਚਾਹੀਦੀ ਹੈ, ਉਹਨੂੰ ਲੈ ਕੇ ਇੱਕ ਵਾਰ ਪੜ੍ਹੋ। ਦੁਖੀ ਮਾਂ ਪੁੱਤ ਕਿਤਾਬ ਹੈ ਇੱਕ ਛੋਟੀ ਜੀ ਸੁਣ ਸਿੰਘ ਸੀਤਲ ਹੋਣਾ ਦੀ, ਪੜ੍ਹਨ ਦੀ ਆਦਤ ਪਾਓ ਆਪਣੇ ਘਰਾਂ ਵਿੱਚ, ਉਹ ਕਿਤਾਬ ਬਹਿ ਕੇ ਪੜ੍ਹਿਓ, ਤੁਹਾਨੂੰ ਇਲਮ ਹੋਏਗਾ ਕਿਸੇ ਨੇ ਸਾਡੀ ਕੌਮ ਨੂੰ ਬਚਾਉਣ ਦੇ ਵਾਸਤੇ ਕਿੰਨੇ ਇਲਮ, ਕਿੰਨੇ ਜਤਨ, ਕਿੰਨੇ ਉਪਰਾਲੇ ਕੀਤੇ ਨੇ, ਪਰ ਅਸੀਂ ਉਹ ਚੀਜ਼ਾਂ ਲੋਕਾਂ ਦੇ ਸਾਹਮਣੇ ਰੱਖ ਨਹੀਂ ਸਕੇ। ਅੱਜ ਇੱਕ ਫਿਲਮ 'ਚ ਕੰਮ ਕਰਨ ਵਾਲੀ ਭੈਣ ਤਾਂ ਸਾਡੇ ਬੱਚਿਆਂ ਲਈ ਸੱਚੀ ਮੁੱਚੀ ਆਈਡੀਅਲ ਹੋ ਸਕਦੀ ਹੈ, ਸਾਡੀ ਬੱਚਿਆਂ ਦੀ ਆਈਡੀਅਲ ਹੋ ਸਕਦੀ ਹੈ, ਪਰ ਉਹ ਮਹਾਰਾਣੀ ਜਿੱਤ ਕੌਰ ਨੂੰ ਨਹੀਂ ਜਾਣਦੀਆਂ, ਜਿਹਦਾ ਚਿਹਰਾ ਚਮਕਦੇ ਚੰਦਰਮਾ ਵਰਗਾ ਸੀ। ਔਰ ਜਦੋਂ ਰਾਮਨਗਰ ਦੇ ਕਿਲ੍ਹੇ ਵਿੱਚੋਂ ਰਾਤ ਨਿਕਲੀ ਸੀ ਨਾ, ਆਪਣੇ ਹੱਥਾਂ ਨਾਲ ਉਹਨੇ ਆਪਣੇ ਚਿਹਰੇ ਤੇ ਕਾਲਖ ਮਲੀ ਸੀ ਆਪਣਾ ਰਾਜ ਦੁਬਾਰਾ ਸਥਾਪਿਤ ਕਰਨ ਲਈ। ਪਰ ਨਹੀਂ ਦੱਸਣਗੇ ਤੁਹਾਨੂੰ, ਇਹਨਾਂ ਚੀਜ਼ਾਂ ਨੂੰ ਲੋਕਾਂ ਦੇ ਸਾਹਮਣੇ ਨਹੀਂ ਆਉਣ ਦੇਣਾ। ਗੁਰੂ ਮਿਹਰ ਕਰੇ ਅਸੀਂ ਬਾਬੇ ਦੀ ਬਾਣੀ ਨੂੰ ਅਮਲ ਵਿੱਚ ਲਿਆ ਸਕੀਏ। ਆਪ ਸਭਨਾਂ ਦਾ ਧੰਨਵਾਦ, ਸ਼ੁਕਰਾਨਾ ਅਕਾਲ ਪੁਰਖ ਵਾਹਿਗੁਰੂ ਜੀ ਦਾ। ਗੁਰੂ ਦੀ ਬਖਸ਼ਿਸ਼ ਦੇ ਪਾਤਰ ਬਣੀਏ, ਗੁਰੂ ਦੀ ਮਰਿਆਦਾ ਨੂੰ ਧਿਆਨ ਵਿੱਚ ਲਾਈਏ। ਪ੍ਰਬੰਧਕ ਮੀਰਾ ਦਾ ਧੰਨਵਾਦ ਹੈ, ਸਹੁਰੇ ਸਹਿਯੋਗੀ ਮੀਰਾ ਦਾ ਧੰਨਵਾਦ ਹੈ ਜਿਹਨਾਂ ਨੇ ਜਤਨ ਕੀਤਾ ਅਸੀਂ ਨਵੇਂ ਸਾਲ ਨੂੰ ਗੁਰੂ ਦੀ ਗੋਦ ਵਿੱਚ ਬਹਿ ਕੇ ਜੀਵਾਇਆ ਕਹਿ ਸਕੇ ਹਾਂ। ਇਹਨਾਂ ਗੱਲਾਂ ਨੂੰ ਯਾਦ ਵੀ ਰੱਖਿਓ, ਸੁਰਗ ਵਿੱਚ ਵੀ ਵਸਾਇਓ ਤੇ ਇਹਨਾਂ ਤੇ ਅਮਲ ਕਰਨ ਦਾ ਜਤਨ ਵੀ ਸਾਰੇ ਕਰਿਓ। ਭੁੱਲਾਂ ਚੁੱਕਾਂ ਲਿਖੀ ਮਾਂ ਅਕਾਲ ਪੁਰਖ ਵਾਹਿਗੁਰੂ ਜੀ ਦਾ, ਗੁਰੂ ਗ੍ਰੰਥ ਸਾਹਿਬ ਜੀ ਦਾ ਕੋਈ ਟਾਂਡ ਕੋਲ, ਸ਼ੁਕਰ ਭੁੱਲਾਂ ਮੇਰੀਆਂ ਸਭ ਤੇ ਚਿਤਾਰ ਦਿਓ, ਗੱਜ ਕੇ ਆਖੋ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ। ਗੁਰੂ ਰੁਖਸਾਤ ਸਿੰਘ ਕਾਓ ਸਤਿਗੁਰਾਂ ਦੀ ਬਖਸ਼ਿਸ਼ ਕੀਤੀ ਪਿਆਰ ਭਰੀ ਫਤਿਹ ਪ੍ਰਵਾਨ ਕਰੋ, ਗੱਜ ਕੇ ਬੁਲਾਓ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ। ਸੰਗਤਾਂ ਦੇ ਪ੍ਰਤੀ ਬੇਨਤੀ ਹੈ ਕਿ ਦੀਵਾਨ ਹਾਲ ਦੇ ਵਿੱਚ ਸੱਜੇ ਰਹੋ। ਆਪ ਜੀ ਨੂੰ ਮੂਲ ਨਾਨਕ ਸ਼ਾਹੀ ਕੈਲੰਡਰ ਦੇ ਜਿਹੜੇ ਨੇ ਉਹ ਵੀ ਦਿੱਤੇ ਜਾਣਗੇ, ਤਾਂ ਕਿ ਸੰਗਤਾਂ ਨੂੰ ਪਤਾ ਚੱਲ ਸਕੇ ਕਿ ਸਾਡੇ ਦਿਨ ਤਿਉਹਾਰ ਜਿਹੜੇ ਨੇ ਉਹ ਮੂਲ ਨਾਨਕ ਸ਼ਾਹੀ ਕੈਲੰਡਰ 2023 ਦੇ ਮੁਤਾਬਕ ਕਿਸ ਤਰ੍ਹਾਂ ਕਦਮ ਆਉਂਦੇ ਨੇ। ਸੋ 5-7 ਮਿੰਟ 10 ਮਿੰਟ ਆਪ ਜੀ ਦੇ ਹੋਰ ਲੈਣੇ ਨੇ, ਉਸ ਤੋਂ ਉਪਰੰਤ ਸਮਾਪਤੀ ਹੈ। ਇਸ ਨੂੰ ਸਤਿਕਾਰਯੋਗ ਭਾਈ ਸਾਹਿਬ ਭਾਈ ਨਛੱਤਰ ਸਿੰਘ ਜੀ, ਜਿਨ੍ਹਾਂ ਤੋਂ ਆਪ ਜੀ ਨੇ ਗੁਰਮਤ ਦੀਆਂ ਵਿਦਵਤਾਪਕ ਗੁਰਖ ਵਿਚਾਰਾਂ ਸ਼੍ਰਵਣ ਕੀਤੀਆਂ ਨੇ, ਇਹਨਾਂ ਦਾ ਵਿਸ਼ੇਸ਼ ਰੂਪ ਦੇ ਵਿੱਚ ਬਹੁਤ ਬਹੁਤ ਧੰਨਵਾਦ ਕੀਤਾ ਜਾਂਦਾ ਹੈ। ਸੋ ਮੂਲ ਨਾਨਕ ਸ਼ਾਹੀ ਕੈਲੰਡਰ 2003 ਦੇ ਅਨੁਸਾਰ ਅੱਜ ਜੋ ਨਵਾਂ ਸਾਲ ਹੈ ਆਗਾਜ਼ ਹੋਇਆ, ਆਪ ਸਾਰੀਆਂ ਸੰਗਤਾਂ ਨੂੰ ਮੁਬਾਰਕ ਹੈ। ਤੇ ਦੂਸਰਾ ਕੌਮੀ ਸੋਚ ਤੇ ਪਹਿਰਾ ਦੇਣ ਵਾਲੇ ਸੰਦੀਪ ਸਿੰਘ ਦੀਪ ਸਿੱਧੂ, ਜਿਸ ਦੀ ਯਾਦ ਦੇ ਵਿੱਚ ਸਮਾਗਮ ਰੱਖਿਆ ਗਿਆ, ਮੈਂ ਇੱਕ ਗੱਲ ਜ਼ਰੂਰ ਕਹਿਣੀ ਚਾਹਾਂਗਾ ਕਿ ਅੱਜ ਅਸੀਂ ਇਹ ਚੀਜ਼ ਸੋਚਦੇ ਹਾਂ, ਜਿਸ ਤਰ੍ਹਾਂ ਵੀਰ ਨਛੱਤਰ ਸਿੰਘ ਜੀ ਨੇ ਵੀ ਦੱਸਿਆ ਕਿ ਮੂਲ ਨਾਨਕ ਸ਼ਾਹੀ ਕੈਲੰਡਰ 2003 ਜੇ ਉਸਦੀ ਕੋਈ ਗੱਲ ਕਰੇ ਤੇ ਜਿਹੜੇ ਵਿਰੋਧ ਦੇ ਵਿੱਚ ਖੜੇ ਨੇ ਉਹ ਇਹ ਗੱਲ ਕਹਿੰਦੇ ਨੇ ਕਿ ਜੀ ਅਕਾਲ ਤਖ਼ਤ ਸਾਹਿਬ ਤੋਂ ਬਾਗੀ ਨੇ। ਪਰ ਜਦੋਂ 2003 ਦੇ ਵਿੱਚ ਇਹ ਮੂਲ ਨਾਨਕ ਸ਼ਾਹੀ ਕੈਲੰਡਰ ਲਾਗੂ ਹੋਇਆ ਸੀ ਤੇ ਲਾਗੂ ਕਰਨ ਤੋਂ ਪਹਿਲੇ ਇਹ 2000 ਵਿੱਚ ਲਾਗੂ ਹੋਣ ਲੱਗਾ ਸੀ, 1 ਦੇ ਵਿੱਚ 2 ਸਾਲ ਰੋਕ ਦਿੱਤਾ ਗਿਆ, ਦੇਸ਼ ਵਿਦੇਸ਼ ਦੀਆਂ ਸਿੱਖ ਸੰਗਤਾਂ ਦੇ ਕੋਲੋਂ ਰਾਏ ਮੰਗੀ ਗਈ, ਇਸ ਦੇ ਵਿੱਚ ਅਮੈਂਡਮੈਂਟ ਕਰਨ ਦੇ ਵਾਸਤੇ, ਸੋਧ ਕਰਨ ਦੇ ਵਾਸਤੇ, ਸੋਧ ਕਰਕੇ ਅਰਦਾਸਾ ਸੋਧ ਕੇ ਜਕੈਰਿਆਂ ਦੀ ਗੂੰਜ ਦੇ ਵਿੱਚ ਅਕਾਲ ਤਖ਼ਤ ਸਾਹਿਬ ਤੋਂ ਲਾਗੂ ਹੋਇਆ। ਉਸ ਸਮੇਂ ਜਥੇਦਾਰ ਸਨ ਜੋਗਿੰਦਰ ਸਿੰਘ ਵੇਦਾਂਤੀ ਤੇ ਉਸ ਸਮੇਂ ਵਿਰੋਧੀਆਂ ਨੇ ਇਹ ਗੱਲ ਕਹੀ ਸੀ ਕਿ ਅਸੀਂ
खून लाणीशाही कैलेंडर लागू नहीं होने देंगे। जे लागू होगा तो खून दियां नवीआं वगणगीआं। 2007 दे विच आण के 5 व्यक्ति मिल के इस मूल लाणीशाही कैलेंडर का कतल कर दिंदे ने। हुण इह दसो कि उदों अकाल तख्त साहिब ते अरदासा सौंप के जकैरियां दी गूंज विच लागू किया गया ते 2010 दे विच इसका कतल कर दिता गया। जदों लागू किया गया पूरी कौम दी प्रवानगी ले गई। जदों कतल किया केवल 5 व्यक्ति उसनों कतल करते ने ते उन्हां दी अगवाई टकसाल दा मुखी धुमा कर रहा सी। हुण 5 व्यक्तियां हुण अकाल तख्त साहिब तो बागी कौन है? ਉਹ ਜਿਹੜੇ 2003 ਦੇ ਕੈਲੰਡਰ ਤੇ ਪਹਿਰਾ ਦੇ ਰਹੇ ਨੇ ਜਿੱਥੇ ਜਕੈਰਿਆਂ ਦੀ ਗੂੰਜ ਵਿੱਚ ਲਾਗੂ ਕੀਤਾ ਗਿਆ ਜਾਂ ਉਹ ਜਿਹੜੇ ਅਦਾਲਤ ਦੀ ਉਲੰਘਣਾ ਕਰਕੇ ਜਕੈਰਿਆਂ ਦੀ ਉਲੰਘਣਾ ਕਰਕੇ 2010 ਦੇ ਵਿੱਚ 5 ਵਿਅਕਤੀ ਉਸਦਾ ਕਤਲ ਕਰ ਦਿੰਦੇ। ਫੈਸਲਾ ਅਸੀਂ ਕਰਨਾ। ਹੁਣ ਇਸਦੇ ਨੁਕਸਾਨ ਕੀ ਨੇ ਨਾ ਲਾਗੂ ਹੋਣ ਦੇ? ਅਸੀਂ ਜਾਣੇ ਅਣਜਾਣੇ ਦੇ ਵਿੱਚ ਵਿਰੋਧੀਆਂ ਦੇ ਮਦਦ ਕਰ ਰਹੇ ਹਾਂ। ਉਹ ਲੋਕੀ ਜਿਹੜੇ ਤੋਪਾਂ ਟੈਂਕਾਂ ਦੇ ਨਾਲ ਸਾਡੇ ਧਾਰਮਿਕ ਅਸਥਾਨਾਂ ਨੂੰ ਢਾਹ ਨਾ ਸਕੇ, ਸਿੱਖ ਨੂੰ ਖਤਮ ਨਾ ਕਰ ਸਕੇ, ਉਹਨਾਂ ਲੋਕਾਂ ਨੇ ਕਲਮ ਦੇ ਨਾਲ ਸਿੱਖੀ ਨੂੰ ਖਤਮ ਕਰਨਾ ਸ਼ੁਰੂ ਕੀਤਾ। ਅੱਜ ਵੀ ਉਹਦੇ ਸ਼ਿਕਾਰ ਹੋ ਗਏ। ਇਹ ਮੂਲ ਨਾਨਕਸ਼ਾਹੀ ਕੈਲੰਡਰ ਲਾਗੂ ਨਾ ਕਰਨ ਦੇ ਨੁਕਸਾਨ ਇਹ ਨੇ ਕਿ ਜਿਹੜੀ ਸਾਡੀ ਧਰਤੀ ਸੂਰਜ ਦੇ ਦੁਆਲੇ ਘੁੰਮਦੀ ਹੈ, ਇਸਦੀ ਵਿਕਰਮੀ ਕੈਲੰਡਰ ਦੇ ਮੁਤਾਬਕ ਸੂਰਜੀ ਲੰਬਾਈ ਜਿਹੜੀ ਹੈ ਉਹ 365.24 ਹੈ ਤੇ ਜਿਹੜੀ ਇਸਦੇ ਆਲੇ ਦੁਆਲੇ ਧਰਤੀ ਘੁੰਮਦੀ ਹੈ ਉਹ 365.24 ਹੈ। ਹਰ ਸਾਲ 20 ਮਿੰਟ ਦਾ ਪੈਣ ਵਾਲਾ ਫਰਕ 71 ਸਾਲ ਦੇ ਬਾਅਦ ਜਾ ਕੇ ਇਹ ਤਕਰੀਬਨ 1440 ਮਿੰਟ ਦੇ ਵਿੱਚ ਤਬਦੀਲ ਹੋ ਜਾਂਦਾ ਹੈ, ਭਾਵ ਕਿ 21-22 ਘੰਟਿਆਂ ਦਾ ਫਰਕ ਪੈ ਜਾਂਦਾ, ਇੱਕ ਦਿਨ ਅੱਗੇ ਵੱਧ ਜਾਂਦਾ ਹੈ। ਇਹੀ ਕਾਰਨ ਹੈ ਕਿ ਜਦੋਂ ਗੁਰੂ ਕਲਗੀਧਰ ਪਾਤਸ਼ਾਹ ਨੇ ਖਾਲਸਾ ਪੰਥ ਦੀ ਸੰਪੂਰਨਤਾ ਕੀਤੀ ਉਹ ਵਿਸਾਖੀ 30 ਮਾਰਚ ਨੂੰ ਸੀ ਤੇ 71 ਸਾਲ ਨੂੰ ਜੋੜਦੇ ਜਾਓ ਤੇ ਅੱਜ ਉਹ ਵਿਸਾਖੀ 14 ਅਪ੍ਰੈਲ ਤੇ ਆ ਗਈ ਤੇ ਆਉਣ ਵਾਲੇ 1300 ਸਾਲ ਦੇ ਬਾਅਦ ਇਹ ਵਿਸਾਖੀ ਮਈ ਦੇ ਅੰਤ ਦੇ ਵਿੱਚ ਆਏਗੀ ਤੇ ਇਸ ਤੋਂ ਅੱਗੇ ਚਲੋ 13000 ਸਾਲ ਦੇ ਬਾਅਦ ਇਹ ਖਾਲਸੇ ਦਾ ਜਿਹੜਾ ਸਾਜਨਾ ਦਿਵਸ ਅਸੀਂ ਕਹਿੰਦੇ ਹਾਂ ਵਿਸਾਖੀ ਸੰਪੂਰਨਤਾ ਦਿਵਸ, ਇਹ ਜਾ ਕੇ 15 ਅਕਤੂਬਰ ਨੂੰ ਆਏਗੀ ਤੇ ਉਦੋਂ ਭਾਈ ਸਾਹਿਬ ਜੀ ਹੁਕਮਨਾਮਾ ਵਾੜਨਗੇ ਵਿਸਾਖ ਧਿਰਨ ਕਿਉਂ ਵਾਢੀ ਆ ਜਿੰਨਾ ਪ੍ਰੇਮ ਪਛੋ ਤੇ ਲੋਕੀ ਕਹਿਣਗੇ ਗੁਰੂ ਪਾਤਸ਼ਾਹ ਜੀ ਮਹਾਰਾਜ ਨੂੰ ਮਹੀਨਿਆਂ ਦੀ ਸਮਝ ਰਹੇ ਸੀ, ਦਿਨ ਤੇ ਚੱਲ ਰਹੇ ਨੇ ਬਿਜਾਈ ਦੇ ਤੇ ਗੁਰੂ ਸਾਹਿਬ ਗੱਲ ਕਰ ਰਹੇ ਨੇ ਵਿਸਾਖ ਧਿਰਨ ਕਿਉਂ ਵਾਢੀ ਆ ਵਾਢੀਆ ਦੀ ਗੱਲ ਕਰ ਰਹੇ ਨੇ, ਗੁਰੂ ਸਾਹਿਬ ਨੂੰ ਮਹੀਨਿਆਂ ਦੀ ਸਮਝ। ਤਬਦੀਲੀ ਇਹ ਆਏਗੀ ਕਿ ਸਾਡਾ ਇਤਿਹਾਸ ਬਦਲ ਜਾਏਗਾ। ਜਿਹੜਾ ਇਤਿਹਾਸ ਅਸੀਂ ਦਸੰਬਰ ਮਹੀਨੇ ਦੇ ਵਿੱਚ ਛੋਟੇ ਸਾਹਿਬਜ਼ਾਦਿਆਂ ਤੇ ਮਾਤਾ ਗੁਜਰ ਕੌਰ ਜੀ ਤੇ ਗੁਰੂ ਪਾਤਸ਼ਾਹ ਦੇ ਪਰਿਵਾਰ ਵਿਛੋੜੇ ਦੀ ਗੱਲ ਕਰਦੇ ਹਾਂ, ਇਹ 6 ਮਹੀਨੇ ਅੱਗੇ ਚਲਾ ਜਾਏਗਾ, ਇਹ ਜੂਨ ਦੇ ਵਿੱਚ ਆਏਗਾ। ਸਾਡੇ ਪ੍ਰਚਾਰਕ ਸੁਣਾਉਣਗੇ ਕਿ ਜਦੋਂ ਗੁਰੂ ਪਾਤਸ਼ਾਹ ਦੇ ਛੋਟੇ ਸਾਹਿਬਜ਼ਾਦਿਆਂ ਤੇ ਮਾਤਾ ਗੁਜਰ ਕੌਰ ਜੀ ਨੂੰ ਸਰਹੰਦ ਦੇ ਠੰਡੇ ਕੁੰਜ ਵਿੱਚ ਕੈਦ ਕੀਤਾ ਗਿਆ, ਅੱਤ ਦੀਆਂ ਸ਼ੀਤ ਹਵਾਵਾਂ ਚੱਲ ਰਹੀਆਂ ਸਨ, ਲੋਕੀ ਹੱਸਣਗੇ ਕਿ ਭਾਈ ਮਹੀਨਾ ਤੇ ਜੂਨ ਦਾ ਚੱਲ ਰਿਹਾ, ਇਹ ਕਹਿੰਦੇ ਨੇ ਸ਼ੀਤ ਤੇ ਠੰਡੀਆਂ ਹਵਾਵਾਂ ਚੱਲ ਰਹੀਆਂ ਸਨ, ਹਵਾਵਾਂ ਕਿੱਥੇ ਨੇ? ਇਹ ਇਤਿਹਾਸ ਨਹੀਂ, ਇਤਿਹਾਸ ਹੈ ਦੁਸ਼ਮਣ ਨੂੰ ਕਰਨ ਦੀ ਕੋਈ ਜ਼ਰੂਰਤ ਨਹੀਂ ਪਈ, ਉਸਨੇ ਕਲਮ ਚਲਾਈ ਤੇ ਸਾਡਾ ਇਤਿਹਾਸ ਬਦਲ ਦਿੱਤਾ। ਗੁਰਬਾਣੀ ਦੇ ਵਿੱਚ ਮਹੀਨਿਆਂ ਦੀ ਵਿਚਾਰ ਬਦਲ ਦਿੱਤਾ, ਅਸੀਂ ਸ਼ਿਕਾਰ ਹੋ ਗਏ। ਵਿਰੋਧੀ ਸ਼ਕਤ ਸੀ, ਉਸਨੇ ਦੇਖਿਆ ਤੋਪਾਂ ਟੈਂਕਾਂ ਦੇ ਨਾਲ ਇਸ ਨੂੰ ਮਾਰਿਆ ਨਹੀਂ ਜਾ ਸਕਦਾ, ਜੇ ਮਾਰਨਾ ਤੇ ਕਰਮ ਦੀ ਤਾਕਤ ਦੇ ਨਾਲ ਮਾਰੋ। ਅੱਜ ਅਸੀਂ ਉਹਨਾਂ ਦਾ ਪਛਾੜਨਾ ਤਾਂ ਦੂਰ, ਉਹਨਾਂ ਦੇ ਸ਼ਿਕਾਰ ਹੋਣੇ ਸ਼ੁਰੂ ਹੋ ਗਏ। ਗੁਰੂ ਗ੍ਰੰਥ ਸਾਹਿਬ ਜੀ ਮਹਾਰਾਜ ਦੇ ਸਾਹਮਣੇ ਸ਼ਰੀਫ ਪੈਦਾ ਕਰ ਦਿੱਤੇ ਗਏ, ਗੁਰੂ ਗ੍ਰੰਥ ਸਾਹਿਬ ਦੇ ਬਰਾਬਰ ਦੂਸਰੇ ਗ੍ਰੰਥਾਂ ਦਾ ਪ੍ਰਕਾਸ਼ ਕਰਕੇ ਸਿੱਖ ਨੂੰ ਗੁਰੂ ਗ੍ਰੰਥ ਸਾਹਿਬ ਦੀ ਇਨਕਲਾਬੀ ਵਿਚਾਰਧਾਰਾ ਨਾਲ ਤੋੜਨ ਦਾ ਯਤਨ ਕੀਤਾ ਗਿਆ। ਅੱਜ ਅਸੀਂ ਉਸਦੇ ਸ਼ਿਕਾਰ ਹੋ ਗਏ। ਅੱਜ ਉਹ ਲੋਕੀ ਮੋਟੀਆਂ ਮੋਟੀਆਂ ਭੇਟਾਵਾਂ ਲੈ ਕੇ ਆਣ ਕੇ ਇੱਥੇ ਬੋਲ ਕੇ ਚਲੇ ਜਾਂਦੇ ਨੇ, ਗੁਰੂ ਗ੍ਰੰਥ ਸਾਹਿਬ ਜੀ ਮਹਾਰਾਜ ਦੀ ਵਿਚਾਰਧਾਰਾ ਨੂੰ ਤੋੜਨ ਦਾ ਯਤਨ ਕਰਦੇ ਨੇ, ਅਸੀਂ ਮੰਨ ਲੈਂਦੇ ਹਾਂ। ਮੇਰੇ ਤੋਂ ਪਹਿਲੇ ਸਤਿਕਾਰਯੋਗ ਵੀਰ ਜੀ ਨੇ ਸਭ ਕੁਝ ਦੱਸਿਆ, ਪਰ ਅਫਸੋਸ ਇਸ ਚੀਜ਼ ਦਾ ਕਿ ਉੱਥੇ SCPC ਦੀ ਅਸੀਂ ਗੱਲ ਕਰਦੇ ਹਾਂ ਜਿਨ੍ਹਾਂ ਨੇ ਅਕਾਲ ਤਖ਼ਤ ਸਾਹਿਬ ਤੇ ਕਸਮਾਂ ਖਾ ਕੇ ਮੂਲ ਨਾਨਕਸ਼ਾਹੀ ਕੈਲੰਡਰ ਦਾ ਕਤਲ ਕੀਤਾ,
पर सच जानियो ओही सियासतां अज साडी जम्मू कश्मीर दीआं गुरुद्वारा प्रबंधक कमेटियां भी कर रही हैं। गुरु ग्रंथ साहिब की हजूरियां दे विच कसमां खा के हथ खड़े करा के 40 साल गुरुद्वारा साहिब दे विच छठी पातशाही के अज तो बाद मूल नानक शाही कैलेंडर लागू होएगा। गुरु ग्रंथ साहिब दीआं कसमां खा के 15 दिनां दे बाद मुकर गए के असीं मूल नानक शाही कैलेंडर ते खड़े ही हो सकदे क्योंकि उन्हां नूं सख्ती शिपां चाहीदियां सन, उन्हां नूं मैंबरियां चाहीदियां सन, पलटी मार दित्ती। ते जे गुरु ग्रंथ साहिब जी महाराज दी हजूरी दे विच कसमां खा के ओ मुकरे होए लोक अज जदों इलैक्शन दा टाइम आया ते अज मूल नानक शाही कैलेंडर दीआं गल्लां करन लग पए, शर्म नहीं आउंदी इहनां ते शर्मा कि कौम उन्हां तों ओ हिसाब नहीं मंगेगी, जवाब नहीं लएगी। ਜਿਹੜੇ ਗੁਰੂ ਗ੍ਰੰਥ ਸਾਹਿਬ ਦੀ ਹਜ਼ੂਰੀਆਂ ਵਿੱਚ ਖੜੇ ਹੋ ਕੇ ਗੱਲ ਕਹਿੰਦੇ ਰਹੇ, ਖੂਨ ਦਾ ਆਖਰੀ ਕਤਰਾ ਕਤਰਾ ਤੱਕ ਵਹਾ ਦੇਵਾਂਗੇ, ਮੂਲ ਨਾਨਕ ਸ਼ਾਹੀ ਕੈਲੰਡਰ ਤੋਂ ਇੰਚ ਪਿੱਛੇ ਨਹੀਂ ਹੋਵਾਂਗੇ, 15 ਦਿਨ ਦੀ ਟੱਪਣ ਦਿੱਤੇ ਤੇ ਗੁਰੂ ਨੂੰ ਪਿੱਠ ਦਿਖਾ ਕੇ ਭੱਜ ਗਏ। ਪੰਜਾਬ ਦੇ ਵਿੱਚ ਇਲੈਕਸ਼ਨ ਹੋਈ, ਕੈਪਟਨ ਅਮਰਿੰਦਰ ਸਿੰਘ ਨੇ ਇਲੈਕਸ਼ਨ ਤੋਂ ਪਹਿਲੇ ਹੱਥ ਵਿੱਚ ਗੁਟਕਾ ਸਾਹਿਬ ਲੈ ਕੇ ਕੇਸਗੜ੍ਹ ਦੀ ਧਰਤੀ ਤੇ ਕਸਮ ਖਾਧੀ ਸੀ ਕਿ ਮੈਂ ਪੰਜਾਬ ਦੇ ਵਿੱਚ ਮੇਰੀ ਸਰਕਾਰ ਬਣੀ ਤੇ ਬਣਦਿਆਂ 1 ਮਹੀਨੇ ਦੇ ਅੰਦਰ ਅੰਦਰ ਗੁਰੂ ਗ੍ਰੰਥ ਸਾਹਿਬ ਜੀ ਮਹਾਰਾਜ ਦੀਆਂ ਬੇਅਦਬੀਆਂ ਕਰਨ ਵਾਲੇ ਦੋਸ਼ੀ ਜੇਲ੍ਹਾਂ ਵਿੱਚ ਭੇਜੇ ਜਾਣਗੇ, ਨਸ਼ੇ ਦੇ ਵਪਾਰੀਆਂ ਨੂੰ ਖਤਮ ਕੀਤਾ ਜਾਏਗਾ। ਪਰ ਚੀਫ ਮਿਨਿਸਟਰ ਬਣਨ ਤੋਂ ਬਾਅਦ 4.5 ਸਾਲ ਉਹ ਮੁੱਖ ਮੰਤਰੀ ਰਿਹਾ ਤੇ ਗੁਰੂ ਗ੍ਰੰਥ ਸਾਹਿਬ ਦੀਆਂ ਬੇਅਦਬੀਆਂ ਕਰਨ ਵਾਲਿਆਂ ਦੇ ਨਾਲ ਉਸਨੇ ਆਪਣੀ ਯਾਰੀ ਨਿਭਾਈ, ਮਿੱਤਰਤਾ ਨਿਭਾਈ ਤੇ ਕਸਮ ਗੁਟਕਾ ਸਾਹਿਬ ਦੀ ਖਾਧੀ। ਤੇ ਕੌਣ ਕਹਿੰਦਾ ਗੁਰੂ ਦਾ ਹੁਕਮ ਨਹੀਂ ਵਰਤਦਾ? ਹੁਕਮ ਵਰਤਦਾ। ਜਿਨ੍ਹਾਂ ਨੇ ਬੇਅਦਬੀਆਂ ਕੀਤੀਆਂ ਉਹਨਾਂ ਦਾ ਵੀ ਕੱਖ ਨਹੀਂ ਰਿਹਾ ਤੇ ਜਿਸ ਨੇ ਗੁਟਕਾ ਸਾਹਿਬ ਹੱਥ ਵਿੱਚ ਲੈ ਕੇ ਝੂਠੀ ਕਸਮ ਖਾਧੀ ਸੀ ਉਸ ਦਾ ਵੀ ਕੱਖ ਨਹੀਂ ਰਿਹਾ। ਤੇ ਮਾਫ਼ ਕਰਨਾ, ਇੱਕ ਗੱਲ ਕਹਿਣ ਲੱਗਾ, ਇਹ ਜੰਮੂ ਦੇ ਸਿਆਸਤਦਾਨੋ, ਇਹ ਜੰਮੂ ਦੇ ਅਖੌਤੀ ਚੌਧਰੀਓ, ਤੁਸੀਂ ਵੀ ਗੁਰੂ ਗ੍ਰੰਥ ਸਾਹਿਬ ਦੀ ਹਜ਼ੂਰੀ ਦੇ ਵਿੱਚ ਖੜੇ ਹੋ ਕੇ ਇਹ ਕਸਮਾਂ ਖਾਧੀਆਂ ਸਨ, ਜਕੈਰੇ ਛੱਡੇ ਸਨ ਕਿ ਮੂਲ ਨਾਨਕ ਸ਼ਾਹੀ ਕੈਲੰਡਰ ਤੇ ਡਟ ਕੇ ਪੈਰਾਂ ਦੇਵਾਂਗੇ, 15 ਦਿਨਾਂ ਬਾਅਦ ਤੁਸੀਂ ਵੀ ਗੁਰੂ ਗ੍ਰੰਥ ਸਾਹਿਬ ਜੀ ਮਹਾਰਾਜ ਨੂੰ ਪਿੱਠ ਦਿਖਾ ਕੇ ਭੱਜਿਓ, ਗੁਰੂ ਤੁਹਾਡੇ ਕੋਲੋਂ ਵੀ ਤੁਹਾਡਾ ਇਨਸਾਫ਼ ਲਏਗਾ। ਉਹ ਗੁਰੂ ਸਭ ਕੁਝ ਜਾਣਦਾ ਹੈ, ਤੁਸੀਂ ਆਮ ਲੋਕਾਂ ਦੇ ਭੁਲੇਖੇ ਪਾ ਸਕਦੇ ਹੋ ਪਰ ਅੱਗੋਂ ਦੇਖਿਆ ਪਿੱਛੋਂ ਦੇਖਿਆ ਕਿਸਦੇ ਕਹਾਂ ਛੁਪਾਵੈ, ਉਹ ਘੱਟ ਘੱਟ ਕੀ ਜਾਣਨ ਵਾਲਾ ਅਕਾਲ ਪੁਰਖ ਵਾਹਿਗੁਰੂ ਉਹ ਸਰਵ ਸਮਰੱਥ ਤੁਹਾਡੀਆਂ ਸਾਰੀਆਂ ਸਿਆਸਤਾਂ ਤੇ ਨੀਤੀਆਂ ਨੂੰ ਜਾਣਦੇ, ਉਹ ਚੰਗੇ ਤਰੀਕੇ ਨਾਲ ਜਾਣਦਾ। ਅੱਜ ਜ਼ਰੂਰਤ ਹੈ ਜਾਗਣ ਦੀ, ਸੁਚੇਤ ਹੋਣ ਦੀ, ਇਹ ਪਹਿਚਾਣ ਕਰਨ ਦੀ ਕਿ ਕੌਣ ਧਰਮੀ ਹੈ ਤੇ ਕੌਣ ਅਧਰਮੀ ਹੈ, ਕੌਣ ਮਨੁੱਖ ਧਰਮ ਦਾ ਪਹਿਰਾਵਾ ਪਾ ਕੇ ਉਹ ਅੱਜ ਧਰਮ ਦੇ ਨਾਲ ਧਰਮ ਨੂੰ ਜਿਹੜਾ ਸਿਆਸਤ ਦੇ ਵਾਸਤੇ ਵਰਤ ਰਿਹਾ, ਕਿਉਂਕਿ ਸਭ ਤੋਂ ਆਸਾਨ ਤਰੀਕਾ ਧਰਮ ਦਾ ਚੋਲਾ ਪਾ ਲਓ, ਧਰਮੀ ਬਣ ਜਾਓ, ਗੱਲਾਂ ਬੜੀਆਂ ਬੜੀਆਂ ਧਰਮ ਦੀਆਂ ਕਰੋ ਤੇ ਧਰਮ ਨੂੰ ਠੱਗ ਲਓ। ਲੋਕੀ ਠੱਗੇ ਜਾਂਦੇ, ਅੱਜ ਗੁਰੂ ਦੀਆਂ ਗੋਲਕਾਂ ਨੂੰ ਲੁੱਟਿਆ ਜਾ ਰਿਹਾ। ਅਸੀਂ SGPC ਦੀਆਂ ਗੱਲਾਂ ਕਰਦੇ ਹਾਂ, ਉੱਥੇ ਕਰੋੜਾਂ ਰੁਪਏ ਦਾ ਚੜਾਵਾ, ਪਰ ਮਾਫ਼ ਕਰਨਾ ਘੱਟ ਸਾਡੇ ਵਾਲੇ ਵੀ ਨਹੀਂ। ਅੱਜ ਸੱਚਾਈਆਂ ਸਾਡੇ ਸਾਹਮਣੇ ਨੇ ਪਰ ਇਹ ਗੱਲਾਂ ਕਹਿੰਦੀਆਂ ਸਾਨੂੰ ਸ਼ਰਮਿੰਦਗੀ ਮਹਿਸੂਸ ਹੁੰਦੀ ਹੈ, ਪਰ ਸੰਗਤ ਨੂੰ ਜਾਗਰਤ ਕਰਨਾ ਵੀ ਬੜਾ ਜ਼ਰੂਰੀ ਹੈ, ਦੱਸਣਾ ਵੀ ਬੜਾ ਜ਼ਰੂਰੀ ਹੈ ਕਿ ਅੱਜ ਅਸੀਂ ਕਿਹੜੇ ਪਾਸੇ ਜਾ ਰਹੇ ਹਾਂ। ਅੱਜ ਸੁਚੇਤ ਹੋ, ਅੱਜ ਲੋੜ ਹੈ ਸੁਚੇਤ ਹੋਣ ਦੀ ਤੇ ਗੁਰਦੁਆਰਿਆਂ ਦੇ ਪ੍ਰਬੰਧ ਉਹਨਾਂ ਲੋਕਾਂ ਦੇ ਹੱਥਾਂ ਦੇ ਵਿੱਚ ਦੇਣ ਦੀ ਜਿਨ੍ਹਾਂ ਦੀ ਕਰਨੀ ਤੇ ਕਥਨੀ ਇੱਕ ਹੋਵੇ, ਜਿਨ੍ਹਾਂ ਦੀ ਕਰਨੀ ਤੇ ਕਥਨੀ ਦੇ ਵਿੱਚ ਅੰਤਰ ਨਾ ਹੋ, ਜਿਹੜੇ ਕਹਿੰਦੇ ਕੁਝ ਹੋਣ ਕਰਦੇ ਕੁਝ ਹੋਣ, ਐਸੇ ਲੋਕਾਂ ਦੀ ਜ਼ਰੂਰਤ ਨਹੀਂ। ਅੱਜ ਗੁਰੂ ਗ੍ਰੰਥ ਸਾਹਿਬ ਜਿਹੜੇ ਅਸੀਂ ਇਲੈਕਸ਼ਨਾਂ ਦੇ ਵਿੱਚ ਜਿਤਾ ਕੇ ਭੇਜਦੇ ਹਾਂ ਨਾ, ਉਹਨਾਂ ਦੇ ਹਵਾਲੇ ਅਸੀਂ ਗੁਰੂ ਗ੍ਰੰਥ ਸਾਹਿਬ ਜੀ ਮਹਾਰਾਜ ਕਰਦੇ ਹਾਂ ਕਿ ਭਾਈ ਤੁਹਾਡੀ ਜ਼ਿੰਮੇਵਾਰੀ ਹੈ ਗੁਰੂ ਗ੍ਰੰਥ ਸਾਹਿਬ ਜੀ ਮਹਾਰਾਜ ਦੀ ਸੇਵਾ ਤੇ ਸੰਭਾਲ ਕਰਨੀ, ਗੁਰੂ ਘਰ ਦੀ ਮਾਨ ਮਰਿਆਦਾ ਸਿਧਾਂਤ ਦਾ ਪਹਿਰੇਦਾਰੀ ਕਰਨੀ। ਤੇ ਪਰ ਉਲਟਾ ਹੁੰਦਾ, ਇੱਥੇ ਇਹ ਗੱਲ ਹੈ ਭਾਈ ਗੁਰਦਾਸ ਜੀ ਦੇ ਕਥਨ ਅਨੁਸਾਰ, ਉਲਟੀ ਵਾਰ ਖੇਤ ਕੋ ਖਾਏ, ਇੱਥੇ ਤੇ ਉਲਟੀ ਵਾਰ ਖੇਤ ਨੂੰ ਖਾਣ ਲੱਗੀ। ਅਕਾਲ ਤਖ਼ਤ ਸਾਹਿਬ ਤੇ ਜਾਓ, ਦੋ ਨਿਸ਼ਾਨ ਸਾਹਿਬ ਲੱਗੇ ਨੇ, ਇੱਕ ਮੀਰੀ ਦਾ ਇੱਕ ਪੀਰੀ ਦਾ। ਤੇ ਜਿਹੜਾ ਸਿਆਸਤ ਦਾ ਉਹ ਨੀਵਾਂ ਤੇ ਧਰਮ ਦਾ ਜਿਹੜਾ ਉੱਚਾ ਭਾਵ, ਅਕਾਲ ਤਖ਼ਤ ਸਾਹਿਬ ਤੇ ਖੜੇ ਹੋ ਕੇ ਦੇਖੋ, ਤੁਹਾਨੂੰ ਹਰਿਮੰਦਰ ਸਾਹਿਬ ਸਾਰਾ ਨਜ਼ਰ ਆਏਗਾ, ਪਰ ਹਰਿਮੰਦਰ ਸਾਹਿਬ ਦੇ ਵਿੱਚ ਬੈਠ ਕੇ ਕਦੀ ਦੇਖਿਓ ਤੁਹਾਨੂੰ ਅਕਾਲ ਤਖ਼ਤ ਸਾਹਿਬ ਨਜ਼ਰ ਨਹੀਂ ਆਏਗਾ। ਕਾਰਨ
कि गुरु साहब ने कहा कि जो सिख सियासत दे विच बैठा होए उसको धर्म चेते होना चाहिए, पर जो धार्मिक स्थान से बैठा हो सिख के उत्ते सियासत भारी नहीं होनी चाहिए। सियासत का नीम है धर्म का उच्च है, पर अज साडे धार्मिक स्थानों के उत्ते धर्म के उत्ते सियासत भारी हो गई। एक कारण अज सानू सुचेत होना पड़ेगा, जागना पड़ेगा, चंगे ते माड़े की पहचान करनी पड़ेगी। सो मैं ज्यादा समा ना लवां आप जी दा, इत्थों दी अज दा इह जो गुरमत समागम सी इह वीर संदीप सिंह दीप सिद्धू उन्हां दी याद विच वी सी ते नवें साल दे आगाज़ दे विच वी सी। आप जी ने विचार सरवण कर लईआं। सो मूल नानकशाही कैलेंडर जिहड़े ने आप जी नूं दिते गए ने, वंडे गए ने, वीर नछत्र सिंह जी नूं बेनती कीती सी लैके आए ने। सो बेनती है कि यह कैलेंडर केवल घर टंगे होना रखे होना, बल्कि जो इस दिन त्यौहार दिते गए ने गुरपुरब उसके मुताबिक मनायो। सो अखीर दे विच सरदारियो सरदार हरजिंदर सिंह जी ने जो कि पंथक एकता मोर्चा के सरप्रस्त ने, उन्होंने आप संगतां का धन्यवाद करना है। उन्होंने तो पहले सत्कारयोग गुरुद्वारा साहब के मुख सेवादार प्रधान साहब को बेनती है कि वह कृपा करके स्टेज पर आ जाए। सरदार हरजिंदर सिंह जी उन्होंने सो पाओ भेट करके सम्मानित करूंगे। सो इतों की प्रबंधक कमेटी का बड़ा वाला सहयोग है इस गुरमुख समागम के, पिछले साल भी किया, इस बार भी किया है। ये अपना पूरा तनो मनो धनो अपना सहयोग करते हैं। सो बोले असी इन्हां दा बहुत बहुत धन्यवाद करते हैं। सो अखीर दे विच सत्कारयोग सरदार हरजिंदर सिंह जी पंथक एकता मोर्चे के जो सरप्रस्त ने, वह आप जी नूं डिस्ट्रिक्ट गुरुद्वारा प्रबंधक कमेटी के एक्स जनरल सैकटरी भी ने, वह आप जी संतां का धन्यवाद करेंगे दो चार मिनट। उस तो उपरंत भाई साहब आनंद साहब का पाठ करेंगे। सो विचार करदी हुई पूरा गलतियां लिखेवा वाहेगुरु जी का खालसा वाहेगुरु जी की फतह। गुरु रूप साध संगत वाहेगुरु जी का खालसा वाहेगुरु जी की फतेह। जिथे असी अज शहीद दीप सिद्धू जिसने सिख राज तो बाद लाल किले से झंडा फहराया, जिथे उन्होंने श्रद्धांजलि उन्होंने याद मना रहे हैं, उथे असी गुरमत अनुसार जो सिख पंथ का साल चेत महीने तो शुरू होता है उसका आगमन दिहाड़ा भी मना रहे हैं। मैं आप सारिया संगतों को नवे साल की बधाई देता हाँ। मेरे तो पहला भाई नछत्र सिंह होरां ने काफी डूंघिया विचार रखिया ने, 12 माह के मुतलक भी साढ़े वीर जितेंद्र सिंह होरां ने काफी रोशनी पाई है, कैलेंडर के बारे भी बहुत सारिया विचार आईया ने। मजीद उसते ज्यादा गल करनी मैं ठीक नहीं समझदा, पर एक गल जो इत्थे अज कही गई है कि विचार असी जिहड़ी अपनी मत अनुसार रखते हैं सब तो वड्डा परम भुलेखा जिहड़ा है वह इसी गल नूं कहिंदा है। अगर कैलेंडर की भी गल करिए सारा पर लगा के 12-14 साल लगा के कौम ने कैलेंडर तैयार किया जेडे के भूगोलिक विज्ञान रखते ने जानकार ने उन्होंने तैयार किया और उस लागू भी किया और लागू भी साढ़े पांच सिंह साहबान ने अकाल तख्त साहब को अलानिया लागू करवाया और 7 साल मनाने तो बाद फिर उसनों पलट छड़िया। संतां भी भुलेखा अगर किसी ने पाया तो मैं समझदा कि उतों ही पाया गया, अकाल तख्त साहब तो ही पाया गया। अदिया संगत एक पासे चली गई, अदिया दूजे पासे वाल आ गई।
असी गुरुद्वारा प्रबंधक कमेटी की चोन दिया असी हर जथेदार साहब को गए ये नहीं कि असी कोई मैं दास उत्थे कला गया सी भी बाई पच्ची आदमी असी उत्थे गए उन्हां पास बार बार बेनती की जेड़े भी सिंह साहब आए असी उन्होंने को जाके बेनती की कि भाई ये भुलेखा भी तुसीं क्रिएट कीता इसको तुसीं खत्म करो संगतां विच दुविधा पई गई वो कहते जी कि साढ़े बस की गल नहीं साढ़े साहब का जथेदार गुरबचन सिंह उन्होंने हाथ जोड़ के सानू कह रहे हैं कि मेरे हाथ पले कुछ जो उपरों आर्डर आएगा इतने हुई एस जी पी सी के 80-85% जो उहदेदार बैठे ने गुरु नानक शाही कैलेंडर के हक में लेकिन गल हो रही है कि असी इतने मुलाजम हाँ जी सानू जो उपरों आदेश आता असी हूँ उपर वाल भी हाल थोड़े सामने आ गया जो कुछ इलेक्शन के दस छे जो उपर वाल ने जो कुछ किया वो भी उन्होंने अगे आ गए लेकिन जिथे भी भरम भुलेखे थे असी जम्मू के मूल नानक शाही कैलेंडर मुताबक असी 4 साल मनाए लेकिन पिछले साल बदकिस्मती कि उत्थे दफा 144 लगवा दी गई थी असी क्या भाई तुसी किसी होर डेट ते भी मनाना चाहते हो मनाओ सर इहदे च की अदराज है लेकिन असी 5 नूं भी मनाना चाहते हैं तो 22 नूं भी मना दे सानू मूल नानक शाही कैलेंडर मुताबक भी मनाते हैं तो उहदे च की है लेकिन कह नहीं असी मनानी नहीं दे और कोई जेडे लोगों ने पिछली बार दफा 144 उत्थे लगाई दफा 144 लगवाई गई 300 आदमी उत्थे पुलिस की उत्थे छावनी बना दिता गया महाराणी चांदपुर गुरुद्वारे उन्हां सजना ने इस बार फिर 5 तरीक आपे बना दी चलो असी कहने उन्होंने महाराज ने समत बख्शी कि वह फिर अपनी लाइन से आ साल की आरंभता यह असी शुरुआत नानक नगर गुरुद्वारे तो की पिछले 3-4 साल तो असी उत्थे शुरू की लेकिन ऐसे प्रबंधक भी आ गए जिन्होंने उत्थे मना तो इनकारी करा दी कि असी इतने नहीं मना देंगे भाई गुरुद्वारों में असी ये त्यौहार अगर नहीं मनाएंगे ये गुरपुरब नहीं मनाएंगे तो फिर कितने मनाएंगे मंदिर या मस्जिद जाके तो नहीं ना मना सकते और कोई महाराज ने फिर समत बख्शी असी पिछले 2 साल तो इतने भी मना रहे सर क्योंकि नानकगढ़ गुरुद्वारे च ऑब्जेक्शन आ गए लेकिन अज महाराज ने समत बख्शी अज नानकगढ़ गुरुद्वारे की अज प्रोग्राम हो रहा इसी वक्त प्रोग्राम हो रहा करने वाले संतान के गुरुद्वारे चलो देर आए दुरुस्त आए लेकिन ये जो बंडिया पाण वाले जो असि चुन के भेज सकते हैं अगे संगत सुचेत हो ही असी अपनी कौम बचा सकेंगे अदरवाइज किसी को एक कौम बच पाएगी जेडे हालात चो असी गुजर रहे हैं जो हालात तुसी देख रहे हो बाहर भी छोड़ो अपने जम्मू भी देखो ये फिर एक बार मौका आ रहा शायद हो सकता आने वाले 2-3 महीने अंदर इलेक्शन हो जाए हाथ जोड़ के बेनती है संगतां का कि वो लोग चुनो जेडे गुरु घर की सेवा दे योग्यता रखते हो उन्हां लोगों नूं चुन के अगे भेजो रिश्तेदारियां मत देखो कोई अपने नफे नुकसान मत देखो गुरु घर की सेवा है कोई पोलिटिकल इलेक्शन नहीं सो मैं ज्यादा इस पासे ना जावा असी अज इत्थे उस शहीद की याद भी मना रहे ते नवे साल का आगमन दिहाड़ा भी असी मना रहे हैं आप सारिया संगतां ने सहयोग किया है सैकटरी साहब वालों हुक्म होया सी तुसी संगतां दा धन्नवाद करो सो जिन्हें ही पहला तो मैं इतों की जो साहब जो इतों की कमेटी है उन्हों का धन्यवाद करता हाँ कि वह जो सहयोग सानू हर साल देंदे ने उन्हों का बहुत बहुत धन्यवाद दूसरा संगतां जो समा कढ के जो इत्थे संगतां समा कढ के पहुंचदियां ने आप सारियां संगतां का भी धन्यवाद किया जाता है बाहर सरदार अतर सिंह जी
उन्होंने जूस का स्टाल लगाया हुआ है, उन्होंने भी धन्यवाद किया जाता है। साढ़े भाई साहब जो पंजाब को आए थे छत्तर सिंह जी बड़े विद्वान सज्जन, इन्होंने भी स्टेज वालों को बहुत बहुत धन्यवाद किया जाता है। आस करते हैं कि अगों भी जो इन्होंने याद करा जरूर दर्शन देंगे। और भी बात गुरुद्वारा कमेटी वालों जो सहयोग दिता है लंगर का, वो उन्होंने भी बहुत बहुत धन्यवाद है। और सज्जन कोई अगर जरा रह गया जिस तरह मैं करोड़ आने की इसलिए पढ़िया नहीं जाता, तो उन्होंने भी सारिया संगतान का बहुत बहुत धन्यवाद है। वाहेगुरु जी का खालसा वाहेगुरु जी। समागम होया ही एक बाणी चैनल दे वीर सतनाम सिंह जी जो कि लाइव कर रहे ने सारे प्रोग्राम नूं, गुरबाणी अखंड बाणी दे वीर रणजीत सिंह जी, आपसी सांझ दे वीर तजिंदर सिंह जी, सिंहनाथ तो वीर पुष्पिंदर सिंह जी, इन्हां वीरां का भी बहुत बहुत धन्यवाद। जोड़ियां की सेवा करने वाले जिहड़े वीर ने उन्हां दा भी धन्यवाद है। सारियां दा जिहड़े रह गए ने उन्हां दा विशेष रूप से धन्यवाद। वाहिगुरु जी का खालसा वाहिगुरु जी की फतेह।